जिंदगी हमेशा एक नवा मौका दिंदी है जिसनूं सौखे शब्दां दे विच अक्सर असीं अज कहने आ। ते ए अज जदों वी तुहाडी जिंदगी दे विच आउंदा है ना, बहुत सारे लम्हे लैके आउंदा, बहुत सारा समां तुहाडे कोल हुंदा है, पर जे तुसीं उस समें नूं तवज्जो नहीं दिंदे, उस समें नूं सही तरीके दे नाल इस्तेमाल नहीं करदे, ते उह अज कदों कल हो जांदा पता नहीं लगदा। सो इस करके अज नूं अज दे तरीके दे नाल जे तुसीं जिंदगी दे विच रखदे हो, उहदे नाल चलदे हो, तां दूजे अज तक तुसीं जिंदगी दे बहुत सारे अजिहे सबक सीख चुके होंगे हो जिहड़े तुहाडी जिंदगी दे पन्नियां दे विच उकरे जांदे ने ते आउण वाले समें दे विच तुहाडी मदद करदे ने। पर जे तुसीं अज नूं अज दे तरीके दे नाल नहीं अपनाउंदे, कल दीआं गल्लां अज ते छड्डदे हो, ते फिर कल दीआं गल्लां अज लिखोगे, अज दीआं गल्लां कल लिखोगे, इसे उलझन दे विच उलझे रहोगे, ते जिंदगी दे अज दा आनंद कदे वी तुसीं नहीं माण सकोगे। सो जिंदगी दे विच हमेशा अज दे नाल चलो, तां ही तुसीं कल दा आनंद जिहड़ा माण सकोगे, लंघे होए दा वी ते आउण वाले दा वी। आउण वाले तुहाडे कोले बहुत सारे तजुर्बे होणगे, आने वाला कल होर बेहतर बन सकता है, ते लंघे हुए कल तो बहुत सारे सीखे हुए सबक जिंदगी च हमेशा चंगे रूप दे विच तुहाडे नाल चलदे ने, जिथे गलतियां हुंदियां ने उन्हां नूं सहेजना ते समेटना भी सिखा देंदे ने। सो इस करके जिंदगी दे विच मिले हर एक नवा मौका जो अज दे रूप दे विच साडी जिंदगी च हमेशा हर एक दे नाल चलदा, उसदा सही तरीके दे नाल इस्तेमाल करो, ते अज दे नाल चलो, जिंदगी दे विच आउण वाले कल ते लंघे कल दोनों दा आनंद तुसीं माण सकदे हो। ते जे तुसीं अज दे नाल ना चले ना, तां तुसीं आउण वाले कल लंघे कल दे विच उलझ के रह जाओगे, ते इह उलझना जिंदगी भर खत्म नहीं हुंदियां, क्योंकि समें ने अपनी रफ्तार दे नाल चलदे जाणा, ते अज कल दे विच जिंदगी दे लम्हे कदों किस तरीके दे नाल बीत जांदे ने, ते कदों फुल स्टॉप साडी जिंदगी ते आ लगदा, असीं आप भी समझ नहीं पाउंदे आ। सो इन्हां गल्लां नूं जे समझना चाहुंदे आ, ते थोड़ा जिहा दिमाग खुल्ला रखो, आले दुआले की वापर रिहा उहदी जानकारी रखो, और सब तों वड्डा अज ज्ञान दा इक जिहड़ा संदेश इस मंच ते जरूर दवांगे कि अपने आप नूं जागरूक नागरिक जरूर बनाओ, अपने वातावरण दे प्रति जागरूक होना साडे लई बहुत जरूरी है, अपने हक्कां दे प्रति जागरूक होना बहुत जरूरी है, दुनिया दे विच की वापर रिहा इहदी जानकारी रखना भी बहुत जरूरी है, और मोबाइल फोन ते अजिहियां डिवाइसां जिहड़ियां साडे समें नूं भी बर्बाद करदियां ने, सानूं भी बर्बाद करदियां ने, ते सानूं अपने मंजिलां तों भटका दिंदियां ने, उन्हां तों थोड़ी दूरी बना के रखना बहुत जरूरी है। सो फिलहाल अज दे इस प्रोग्राम दे विच एक विशा लैके आई हां जी, और इस विषय ते गल करन तों पहला एक होर गल तुहाडे नाल सांझी करांगे। सो ओ ए है जी, कुछ दिन पहला यानी कि कल मेरा स्टेटस सी मूड ऑफ दा, सो मैं क्लीयर करदा कि मेरा मूड बिल्कुल ठीक है, दुरुस्त है और तंदुरुस्त है, पर मूड ऑफ दा जिहड़ा स्टेटस सी ना, उसका संबंध साडे अज दे विशे दे नाल है, क्योंकि साडे अज दे प्रोग्राम दा विशा जिन्हां कोल पोस्टर पहुंच गया उन्होंने तो समझ लिया होना, पर जिन्हां कोल पोस्टर नहीं पहुंचया उन्होंने दस दिए कि अज असी गल करांगे जी स्टेटस दी। सोशल मीडिया दे विच स्टेटस किन्ना क असर साडी जिंदगी दे उपर पाउंदा है, क्योंकि अजकल स्टेटस जिहड़ा ना ना ते खुशी नाल लगदा ना चाह दे नाल लगदा है, ते कई बार लाउंदे तुसीं सुते सुभा हुंदे हो पर उहदे मीनिंग ते मायने बदल जांदे ने जदों उह किसे अजिहे इनसान दे कोल पहुंच जांदा जिहदी तुहाडे नाल लाग डाट हुंदी है, रंजिश हुंदी है, या तुहाडे तों किते ना किते किसे ना किसे तरीके दी कोई बंदा खार खांदा है, ते या कोई तुहाडे जिहड़ा गमां दे विच खुशियां मनाउण वाला हुंदा है, पर उत्थे ही तुहाडा स्टेटस उत्थे भी मायने रखदा है। कुछ लोग हुंदे आ तुहाडी जिंदगी बारे जानना चाहुंदे ने, तुहाडे बारे जानना चाहुंदे ने, जिहड़े वाकई तुहाडे लई फिक्रमंद हुंदे ने, ते उहनां नूं भी जिहड़ा इह स्टेटस प्रभावित करदा है। सो अज आपां इस प्रोग्राम च इसे दीआं गल्लां करनियां ने, और हाँ मैं एक गल दस्सां कि मैनूं बड़ा माण महसूस होया, बड़ी खुशी होई कि मेरे नाल जिहड़ा मेरा परिवार है ना बहुत ही प्यारा परिवार है, मेरे कोल बहुत सारे सुनेहे आए जी कि तुहाडे मूड नूं की होया, परमात्मा हमेशा सब कुछ ठीक करूगा। सो सोहणियां सोहणियां दुआवां भी पहुंचियां, ते बहुत सारियां कॉल्स भी मेरे कोल आईयां, ते जिन्हां तों इह शो हुंदा सी कि साडा जिहड़ा परिवार है ओह बिल्कुल जी फिक्रमंद रहिंदा साडे सारिआं दे प्रति, सो इह फिक्रमंद होणा बहुत जरूरी है, किते ना किते तुहानूं तुहाडे अपणिआं दे प्रति अपनत दा जिहड़ा अहसास करवाउंदा है। सो अज इस स्टेटस दीआं गल्लां करनीआं ने कि इह चंगा हुंदा कि इह बुरा हुंदा, कदे किसे दे स्टेटस ने तुहानूं प्रभावित कीता होवे, कदे तुसीं अपने फोन ते स्टेटस लाया होवे पर सामणे वाले ने गलत तरीके दे नाल उसनूं लै लिया होवे, ते अगले नूं लगे कि गल तां मेरे ते लगी है जदों कि लाई नहीं हुंदी है। सो अजिहियां ही गल्लां अज इस प्रोग्राम दे विच आपां सांझियां करांगे, फेसबुक ते पाए हुए स्टेटस, वट्सएप ते पाए हुए, इंस्टाग्राम ते पाए हुए, क्योंकि सोशल लाइफ जिहड़ी है ना अजकल साडी इक नाल नाल चलदी है आम जिंदगी दी, क्योंकि सोशल मीडिया दा बहुत वड्डा प्रभाव है साडी जिंदगी दे विच, इह तों असीं चाह के भी दूर नहीं रह सकदे आ। लोकां दे स्टेटस देखदे आ आपदे मन दे विच वी आउंदा वी असीं वी कदे ना कदे अपनी कोई फोटो लाईए, कोई अपना
ਸੋਹਣਾ ਖਿਆਲ ਲਾਈਏ, ਕੋਈ ਵਿਚਾਰ ਲਾਈਏ, ਪਰ ਉਸ ਵਿਚਾਰ ਨੂੰ ਲਾਉਣ ਵੇਲੇ ਅੱਜ ਕੱਲ੍ਹ 10 ਵਾਰ ਸਾਨੂੰ ਸੋਚਣਾ ਪੈਂਦਾ। ਕਿਉਂ ਸੋਚਣਾ ਪੈਂਦਾ? ਕਿਉਂਕਿ ਉਸ ਵਿਚਾਰ ਨੂੰ ਹਰ ਇੱਕ ਇਨਸਾਨ ਨੇ ਆਪਣੇ ਮਨ ਦੀ, ਆਪਣੀ ਸੋਚ ਦੀ, ਸਮਝ ਦੀ ਪ੍ਰਤੀਕਿਰਿਆ ਦੇ ਨਾਲ ਜੋੜ ਲੈਣਾ। ਸੋ ਅੱਜ ਇਹ ਗੱਲਾਂ ਪ੍ਰੋਗਰਾਮ 'ਚ ਰਹਿਣ ਵਾਲੀਆਂ ਨੇ। ਸੋ ਨਾਲ ਹੀ ਪ੍ਰੋਗਰਾਮ ਦੇ ਵਿੱਚ ਕਿਹੜਾ ਫੋਨ ਨੰਬਰ ਹੈ ਦੱਸ ਦਈਏ ਤੁਹਾਨੂੰ, +91 ਲਗਾ ਲਿਓ 7926 6893 91। ਭਾਰਤੀ ਸਟੂਡੀਓ ਦਾ ਨੰਬਰ ਜਿਸ ਨੂੰ ਡਾਇਲ ਕਰਕੇ ਤੁਸੀਂ ਇਸ ਮੰਚ 'ਤੇ ਆ ਕੇ ਸਾਡੇ ਨਾਲ ਜੁੜ ਸਕਦੇ ਹੋ, ਸਾਂਝ ਬਣਾ ਸਕਦੇ ਹੋ, ਆਪਣੇ ਵਿਚਾਰਾਂ ਨੂੰ ਦੱਸ ਸਕਦੇ ਹੋ। ਅਤੇ ਨਾਲ ਹੀ ਸਾਡੇ ਪ੍ਰੋਗਰਾਮ ਦੇ ਜਿਹੜੇ ਸਪੋਂਸਰਸ ਨੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ 'ਚ ਬਖਸ਼ੀ ਰਾਮ ਜੀ ਦੁਬਈ ਤੋਂ, ਅਤੇ ਨਾਲ ਹੀ ਜਸਵਿੰਦਰ ਜੀ ਵਿਨੀਪੈਗ ਤੋਂ, ਅਤੇ ਇੱਕ ਸਾਡੇ ਇਟਲੀ ਵਾਲੇ ਪਰਿਵਾਰਕ ਮੈਂਬਰ ਜੋ ਹਮੇਸ਼ਾ ਪ੍ਰੋਗਰਾਮ ਨੂੰ ਸਪੋਂਸਰ ਕਰਦੇ ਨੇ। ਦਿਲੋਂ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਆਪਣੀ ਮਿਹਨਤ ਦੀ ਨੇਕ ਕਮਾਈ ਦੇ ਵਿੱਚੋਂ ਯੋਗਦਾਨ ਇਸ ਪ੍ਰੋਗਰਾਮ ਦੇ ਲਈ ਪਾਉਂਦੇ ਹੋ। ਸੋ ਬਹੁਤ ਬਹੁਤ ਸ਼ੁਕਰੀਆ। ਅਤੇ ਜੇ ਤੁਸੀਂ ਵੀ ਪ੍ਰੋਗਰਾਮ ਨੂੰ ਸਪੋਂਸਰ ਕਰਨਾ ਚਾਹੁੰਦੇ ਹੋ, ਕਿਸੇ ਹੋਰ ਵੀ ਪਰਿਵਾਰਕ ਮੈਂਬਰ ਦੇ ਮਨ ਦੇ ਵਿੱਚ ਵਿਚਾਰ ਆਵੇ ਤਾਂ ਬਿਲਕੁਲ ਤੁਸੀਂ ਇਸ ਪ੍ਰੋਗਰਾਮ ਨੂੰ ਸਪੋਂਸਰ ਕਰ ਸਕਦੇ ਹੋ। ਦਰਸ਼ਨ ਸਿੰਘ ਬਸਰਾਵਨ ਜੀ ਅਤੇ ਸਰਵਨ ਸਿੰਘ ਟਿਵਾਣਾ ਜੀ ਹੋਰਾਂ ਦੇ ਨਾਲ ਗੱਲਬਾਤ ਇਸ ਬਾਰੇ ਦੇ ਵਿੱਚ ਕੀਤੀ ਜਾ ਸਕਦੀ ਹੈ, ਜਾਂ ਤੁਸੀਂ ਮੈਨੂੰ ਵੀ ਮੈਸੇਜ ਭੇਜ ਕੇ ਗੱਲਬਾਤ ਕਰ ਸਕਦੇ ਹੋ। ਸੋ ਪ੍ਰੋਗਰਾਮ ਦੇ ਵਿੱਚ ਅੱਜ ਦੇ ਵਿਸ਼ੇ ਦੀ ਸ਼ੁਰੂਆਤ, ਅਤੇ ਮੇਰੇ ਕੋਲ ਕਾਲਸ ਤੁਹਾਡੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਬਹੁਤ ਸਾਰੇ ਸੁਨੇਹੇ ਵੀ ਪਹੁੰਚ ਗਏ ਨੇ। ਅਤੇ ਅੱਜ ਫਿਰ ਆਪਾਂ ਸਟੇਟਸ ਦੀਆਂ ਗੱਲਾਂ ਕਰਾਂਗੇ, ਪਰ ਨਾਲ ਉਹ ਗੱਲਾਂ ਵੀ ਕਰਨੀਆਂ ਨੇ ਜਦੋਂ ਇਹ ਫੋਨ ਨਹੀਂ ਹੁੰਦਾ ਸੀ ਅਤੇ ਸਾਨੂੰ ਪਤਾ ਨਹੀਂ ਹੁੰਦਾ ਸੀ ਵੀ ਸਟੇਟਸ ਹੁੰਦਾ ਕੀ ਹੈ, ਇਹ ਕਿਹੜੀ ਸ਼ਹਿਰ ਦਾ ਨਾਮ ਹੈ। ਪਰ ਅੱਜ ਕੱਲ੍ਹ ਇਹ ਸ਼ਹਿਰ ਜਿਹੜੀ ਹੈ ਨਾ, ਹਰ ਇੱਕ ਦੇ ਦਿਲ ਦਿਮਾਗ 'ਚ ਵਸੀ ਹੋਈ ਹੈ। ਸੋ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਸੁਨੇਹੇ, ਜਿਨ੍ਹਾਂ ਦੀ ਮੈਂ ਫਟਾਫਟ ਸਾਂਝ ਪਾਦਾ, ਉਸ ਤੋਂ ਬਾਅਦ ਅਸੀਂ ਕਾਲਸ ਦਾ ਸਿਲਸਿਲਾ ਜਿਹੜਾ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਸੁਨੇਹਾ ਸ਼ਗੁਫਤਾ ਜੀ ਦਾ, ਪਟਿਆਲਾ ਤੋਂ ਆ ਚੁੱਕਿਆ ਜੀ, ਪ੍ਰੋਗਰਾਮ ਦੇ ਨਾਲ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਸਾਡੇ ਪ੍ਰੋਗਰਾਮ ਦੇ ਵਿੱਚ ਸੁਣ ਰਹੇ ਸਰੋਤਿਆਂ ਨੂੰ ਬੁਲਾ ਰਹੇ ਨੇ। ਨਾਲੇ ਸਤਪਾਲ ਖਿੰਗਰਾ ਜੀ ਪ੍ਰੋਗਰਾਮ ਦੇ ਵਿੱਚ ਆ ਚੁੱਕੇ ਨੇ, ਸਤਿ ਸ਼੍ਰੀ ਅਕਾਲ। ਗਗਨਦੀਪ ਭੈਣ ਜੀ, ਅੱਜ ਨੈਟਵਰਕ ਨਵਾਂ ਲਿਆਂਦਾ ਲੱਗਦਾ, ਪਹਿਲਾਂ ਵਾਲਾ ਤਾਂ ਨਹੀਂ, ਕਿਤੇ ਬ੍ਰੇਕ ਲਗਾ ਕੇ ਚੱਲਣ ਵਾਲਾ ਸੀ। ਬਿਲਕੁਲ ਗੱਲ ਸਹੀ ਹੈ। ਸੋ ਕੱਲ੍ਹ ਨੈੱਟ ਨੇ ਆਪਣੀ ਪੂਰੀ ਮਰਜ਼ੀ ਕੀਤੀ ਹੈ, ਸੋ ਇਸੇ ਕਰਕੇ ਮੈਨੂੰ ਲੱਗਦਾ ਵੀ ਉਹ ਹੁਣ ਤੰਦਰੁਸਤ ਹੋ ਗਿਆ, ਥੋੜ੍ਹਾ ਬਹੁਤਾ ਬਿਮਾਰ ਹੋਇਆ ਲੱਗਦਾ ਸੀਗਾ। ਸੋ ਅੱਜ ਦਵਾਈ ਦਵਾਈ ਖਾ ਕੇ ਨਾ ਆਪਣਾ ਨੈੱਟ ਬਿਲਕੁਲ ਸਹੀ ਚੱਲ ਰਿਹਾ। ਸੋ ਕਹਿੰਦੇ ਰਾਤ ਮੈਂ ਪ੍ਰੋਗਰਾਮ ਦੇ ਵਿੱਚ ਫੋਨ ਲਾਇਆ ਸੀ ਪਰ ਤੁਸੀਂ ਚੁੱਕਿਆ ਨਹੀਂ, ਅਤੇ ਫਿਰ ਭੀਮ ਜੀ ਹੋਰਾਂ ਦੇ ਨਾਲ ਗੱਲ ਹੋਈ ਅਤੇ ਉਹਨਾਂ ਨੇ ਦੱਸਿਆ ਕਿ ਪ੍ਰੋਗਰਾਮ ਨਹੀਂ ਚੱਲਣਾ ਕਿਉਂਕਿ ਨੈੱਟਵਰਕ ਨੂੰ ਕੋਈ ਚੋਰੀ ਕਰਕੇ ਲੈ ਗਿਆ। ਅੱਛਾ, ਇਹ ਤਾਂ ਮੈਨੂੰ ਵੀ ਨਹੀਂ ਪਤਾ ਸੀਗਾ ਅਤੇ ਨੈੱਟਵਰਕ ਚੋਰੀ ਹੋ ਗਿਆ। ਫਿਲਹਾਲ ਨੈੱਟਵਰਕ ਆਪਣੇ ਕੋਲ ਘੁੰਮ ਘੁੰਮਾ ਕੇ ਆ ਗਿਆ, ਆਪਣਾ ਨੈੱਟਵਰਕ ਚੋਰੀ ਨਹੀਂ ਹੋਇਆ। ਬਖਸ਼ੀ ਜੀ ਦੁਬਈ ਤੋਂ ਪ੍ਰੋਗਰਾਮ ਦੇ ਨਾਲ ਜੁੜ ਗਏ ਨੇ। ਗਗਨ ਜੀ, ਨਾਈਸ ਵਿਚਾਰ, ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ, ਸਲਾਮ ਪੂਰੇ ਪਰਿਵਾਰਕ ਮੈਂਬਰਾਂ ਨੂੰ। ਸੋ ਬਹੁਤ ਬਹੁਤ ਸ਼ੁਕਰੀਆ ਬਖਸ਼ੀ ਜੀ। ਦਲਵੀਰ ਸਿੱਧੂ ਜੀ ਵਿਨੀਪੈਗ ਤੋਂ ਪ੍ਰੋਗਰਾਮ ਦੇ ਨਾਲ ਜੁੜ ਚੁੱਕੇ ਨੇ, ਥੰਮਸ ਅਪ ਜਿਹੜਾ ਇਹਨਾਂ ਦੇ ਵੱਲੋਂ ਵੀ ਪਹੁੰਚ ਗਿਆ। ਹੰਸਾ ਜੀ ਤਾਂ ਮੰਡੀ ਤੋਂ ਆ ਚੁੱਕੇ ਨੇ ਜੀ, ਚਾਹ ਦੇ ਕੱਪ ਦੇ ਨਾਲ। ਇੰਦਰਜੀਤ ਜੀ ਥਾਈਲੈਂਡ ਬੈਂਕਾਕ ਤੋਂ ਪ੍ਰੋਗਰਾਮ ਦੇ ਨਾਲ ਸਾਂਝ ਬਣਾ ਚੁੱਕੇ ਨੇ, ਥੰਮਸ ਅਪ ਇਹਨਾਂ ਦੇ ਵੱਲੋਂ ਵੀ ਆ ਗਿਆ। ਕਰਨੈਲ ਗਿੱਲ ਜੀ ਸਿਆਟਲ ਤੋਂ ਆ ਚੁੱਕੇ ਨੇ, ਸਤਿ ਸ਼੍ਰੀ ਅਕਾਲ ਕਹਿ ਰਹੇ ਨੇ ਜੀ ਪੂਰੇ ਪਰਿਵਾਰਕ ਮੈਂਬਰਾਂ ਨੂੰ। ਦਰਸ਼ਨ ਸਿੰਘ ਜੀ ਕਿਸ਼ਨਪੁਰਾ ਦਿਖਨਾਦਰ ਤੋਂ ਸਾਂਝ ਬਣਾ ਚੁੱਕੇ ਨੇ ਔਰ ਧੰਨਵਾਦ ਵੀ ਕਹਿ ਰਹੇ ਨੇ ਇਸ ਵਿਸ਼ੇ ਦੇ ਲਈ। ਨਾਲ ਹੀ ਮਲਕੀਤ ਸਿੰਘ ਘੜੀਸਾਜ ਪ੍ਰੋਗਰਾਮ ਦੇ ਨਾਲ ਜੁੜ ਚੁੱਕੇ ਨੇ ਜੀ, ਗੋਨਿਆਣਾ ਮੰਡੀ ਤੋਂ ਸਤਿ ਸ਼੍ਰੀ ਅਕਾਲ ਇਹਨਾਂ ਦੇ ਵੱਲੋਂ ਵੀ ਪਹੁੰਚ ਗਿਆ। ਕ੍ਰਿਸ਼ਨ ਜੀ ਬਹਿਰੀਨ ਤੋਂ ਅੱਗੇ ਨੇ, ਗਗਨ ਬੇਟਾ ਜੀ ਆਪ ਜੀ ਸਮੇਤ ਦੀਪ ਲਾਈ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ ਜੀ। ਵਿਚਾਰ ਸਟੇਟਸ ਮਨ ਦੇ ਵਿੱਚੋਂ ਦੀ ਵਿਰਤੀ ਜਾਣ ਸਕਦੇ ਹਾਂ, ਪਾਉਣ ਵਾਲੇ ਦੀ ਆਪਾਂ, ਬਾਕੀ ਇੱਕ ਫੋਟੋ ਪਾ ਰਹੇ ਹਾਂ ਕਿਸ ਕਿਸ ਨੇ ਇਹ ਟਾਈਮ ਦੇਖਿਆ ਹੈ। ਸੋ ਕਿਆ ਬਾਤ ਹੈ, ਬਿਲਕੁਲ ਫੋਟੋ ਦਾ ਸਾਨੂੰ ਇੰਤਜ਼ਾਰ ਹੈ ਅਤੇ ਬਿਲਕੁਲ ਤੁਹਾਡੀ ਗੱਲ ਸਹੀ ਹੈ ਕ੍ਰਿਸ਼ਨ ਜੀ ਕਿ ਸਟੇਟਸ ਤੋਂ ਕਈ ਵਾਰ ਸਾਨੂੰ ਮਾਨਸਿਕ ਸਥਿਤੀ ਦਾ ਪਤਾ ਲੱਗ ਜਾਂਦਾ ਸੀ। ਪਰੇਸ਼ਾਨ ਹੁੰਦੇ ਹਾਂ, ਦੋ ਲਫ਼ਜ਼ ਅਸੀਂ ਸਟੇਟਸ 'ਤੇ ਪਾਉਂਦੇ ਹਾਂ ਅਤੇ ਹਰ ਇੱਕ ਦੇ ਦਿਮਾਗ ਦੇ ਵਿੱਚ ਉਹ ਅਸਰ ਕਰਦੇ ਨੇ। ਜਿਹੜੇ ਤੁਹਾਡੇ ਆਪਣੇ ਹੁੰਦੇ ਨੇ ਉਹ ਫਿਕਰਮੰਦ ਹੁੰਦੇ ਨੇ, ਅਤੇ ਜਿਹੜੇ ਖੁਸ਼ ਹੋਣ ਵਾਲੇ ਹੁੰਦੇ ਨੇ ਉਹਨਾਂ ਦੇ ਤਾਂ ਚਾਅ ਦਾ ਕੋਈ ਟਿਕਾਣਾ ਹੀ ਨਹੀਂ ਰਹਿੰਦਾ। ਸੋ ਜ਼ਿੰਦਗੀ ਹੈ, ਪੈਰਲਰ ਚੱਲਦੀ ਹੈ ਨਾ, ਖੁਸ਼ੀਆਂ ਵੀ ਹੁੰਦੀਆਂ, ਗਮ ਵੀ ਹੁੰਦੇ ਨੇ, ਦੋਸਤ ਵੀ ਨਾਲ ਰਹਿੰਦੇ ਆ, ਦੁਸ਼ਮਣਾਂ ਦੀ ਵੀ ਕੋਈ ਕਮੀ ਜ਼ਿੰਦਗੀ 'ਚ ਨਹੀਂ ਹੁੰਦੀ ਹੈ। ਸੋ ਪ੍ਰੋਗਰਾਮ ਦੇ ਵਿੱਚ ਕਾਲ ਜਿਹੜੀਆਂ ਨੇ ਫਟਾਫਟ ਆਈ ਜਾ ਰਹੀਆਂ ਨੇ, ਬਹੁਤ ਜਲਦ ਸਾਂਝ ਬਣਾਉਣੇ ਆ। ਹੰਸਾ ਜੀ ਦੀ ਕਾਲ ਜਿਹੜੀ ਹੈ ਮੇਰੇ ਕੋਲ ਸ਼ੋਅ ਹੋਣੀ ਸ਼ੁਰੂ ਹੋ ਚੁੱਕੀ ਹੈ। ਵਿਜੇ ਜੀ ਆ ਚੁੱਕੇ ਨੇ ਬਠਿੰਡਾ ਤੋਂ, ਅਤੇ ਨਾਲ ਨਾਲ ਪ੍ਰੋਗਰਾਮ ਦੇ ਵਿੱਚ ਵਿੰਦਰ ਜੀ, ਸੁਖਵਿੰਦਰ ਜੀ ਤੁਹਾਡੀਆਂ ਵੀ ਕਾਲ ਸ਼ੁਰੂ ਹੋ ਗਈਆਂ ਨੇ, ਬਹੁਤ ਜਲਦ ਤੁਹਾਡੇ ਸਾਰਿਆਂ ਦੇ ਨਾਲ ਸਾਂਝ ਬਣਾਵਾਂਗੇ। ਸੁਖਵਿੰਦਰ ਸਿੰਘ ਸੁੱਖੀ ਜੀ ਬਠਿੰਡਾ ਤੋਂ ਪ੍ਰੋਗਰਾਮ ਦੇ ਨਾਲ ਜੁੜ ਚੁੱਕੇ ਨੇ, ਅਤੇ ਨਾਲ ਹੀ ਪ੍ਰੋਗਰਾਮ ਦੇ ਵਿੱਚ ਸੁਖਵਿੰਦਰ ਸਿੰਘ ਸੁੱਖੀ ਜੀ ਨਿਊ ਜਰਸੀ ਵਾਲੇ ਵੀ ਆ ਚੁੱਕੇ ਨੇ। ਮਨਪ੍ਰੀਤ ਕੌਰ ਜੀ ਪਿੰਡ ਵਾਂਦਰ ਤੋਂ ਪ੍ਰੋਗਰਾਮ ਦੇ ਨਾਲ ਸਾਂਝ ਬਣਾ ਚੁੱਕੇ ਨੇ। ਰਮਨ ਵਰਮਾ ਜੀ ਵੀ ਅੱਗੇ ਨੇ ਜੀ ਪ੍ਰੋਗਰਾਮ ਦੇ ਵਿੱਚ। ਸਤਿਕਾਰਯੋਗ ਗਗਨ ਮੈਡਮ ਜੀ, ਸਮੂਹ ਸਟਾਫ ਅਤੇ ਪ੍ਰੋਗਰਾਮ ਸੁਣ ਰਹੇ ਤਮਾਮ ਸਰੋਤਿਆਂ ਨੂੰ ਨਮਸਕਾਰ, ਕਬੂਲ ਕਰੋ ਜੀ। ਅਮਨ ਵਰਮਾ, ਰਮਨ ਵਰਮਾ, ਦਿਵਿਆਂਸ਼ ਵਰਮਾ, ਸਿਦਕ ਵਰਮਾ, ਡਾਕਟਰ ਮਦਨ ਲਾਲ ਵਰਮਾ, ਆਲ ਵਰਮਾ ਪਰਿਵਾਰ ਨੇੜੇ ਬੱਸ ਸਟੈਂਡ ਬੁਰਜ ਹਨੂਮਾਨਗੜ੍ਹ ਡਿਸਟ੍ਰਿਕਟ ਫਾਜ਼ਿਲਕਾ ਤੋਂ, ਅਤੇ ਨਾਲ ਹੀ ਪ੍ਰਿੰਸੀਪਲ ਸਾਹਿਬ ਬਲਜਿੰਦਰ ਜੀ ਆ ਚੁੱਕੇ ਨੇ ਜੀ, ਸਤਿ ਸ਼੍ਰੀ ਅਕਾਲ ਇਹਨਾਂ ਦੇ ਵੱਲੋਂ ਵੀ ਪਹੁੰਚ ਚੁੱਕੇ ਆ। ਸੁਖਮੰਦਰ ਜੀ ਟੋਰੰਟੋ ਕੈਲਡਨ ਤੋਂ ਸਾਡੇ ਨਾਲ ਜੁੜ ਚੁੱਕੇ ਨੇ, ਕਹਿੰਦੇ ਅੱਜ ਉਹ ਆਪ ਵੀ ਅਣਜਾਣ ਨੇ ਜੋ ਕਦੇ ਦੂਸਰਿਆਂ ਦੀ ਖ਼ਬਰ ਦਿੰਦੇ ਸੀ। ਸੋ ਬਿਲਕੁਲ ਜੀ,
ਕਿਹੜੀ ਚੀਜ਼ ਬਿਮਾਰ ਹੈ ਜਿਹੜੀ ਕਦੇ ਦੂਜਿਆਂ ਦੀ ਖਬਰ ਦਿੰਦੀ ਹੁੰਦੀ ਸੀ। ਸੋ ਇਹ ਸਵਾਲ ਹੈ, ਫਟਾਫਟ ਤੁਸੀਂ ਦੱਸਣਾ। ਤੇ ਕ੍ਰਿਸ਼ਨ ਜੀ ਵੱਲੋਂ ਫੋਟੋ ਜਿਹੜੀ ਹੈ ਪਹੁੰਚ ਗਈ ਹੈ। ਸੋ ਕਹਿ ਰਹੇ ਜੀ, ਅੱਜ ਕੀ ਇਹ ਪੀੜ੍ਹੀ ਸ਼ਾਇਦ ਇਹ ਵਿਸ਼ਵਾਸ ਨਾ ਕਰ ਪਾਏ ਕਿ ਹਮਨੇ ਵੋ ਦਿਨ ਵੀ ਦੇਖੇ ਹੈ ਜਬ ਆਗ ਵੀ ਇੱਕ ਦੂਸਰੇ ਕੇ ਘਰ ਸੇ ਮੰਗ ਕਰ ਲਾਈ ਜਾਤੀ ਥੀ। ਸੋ ਬਿਲਕੁਲ ਕ੍ਰਿਸ਼ਨ ਜੀ, ਗੱਲ ਤੁਹਾਡੀ ਸਹੀ ਹੈ। ਅੱਗ ਮੰਗ ਕੇ ਲਿਆਉਣ ਦੀ ਗੱਲ ਜਿਹੜੀ ਹੈ ਮੈਂ ਵੀ ਸੁਣੀ ਹੈ, ਫਿਲਹਾਲ ਦੇਖੀ ਤਾਂ ਨਹੀਂ, ਪਰ ਹਾਂ ਇੱਕ ਵਾਰ ਸ਼ਾਇਦ ਦੇਖੀ ਵੀ ਲੱਗਦੀ ਹੈ। ਉਸ ਵੇਲੇ ਜਦੋਂ ਗੂਗਲ ਦੀ ਧੂਫ ਜਿਹੜੀ ਹੈ ਨਾ ਪਾਥੀਆਂ ਦੇ ਉੱਤੇ ਪਾ ਕੇ ਤੋਰੀਆਂ ਦੇ ਕੱਦੂਆਂ ਦੀਆਂ ਵੇਲਾਂ ਨੂੰ ਦਿੱਤੀ ਜਾਂਦੀ ਸੀ, ਅਤੇ ਮੈਨੂੰ ਯਾਦ ਹੈ ਵੀ ਉਸ ਵੇਲੇ ਨਾ ਗੁਆਂਢੀਆਂ ਦੇ ਘਰ ਚੁੱਲ੍ਹੇ ਦੀ ਅੱਗ ਹੁੰਦੀ ਸੀ ਅਤੇ ਆਪਣੇ ਘਰ ਗੈਸ ਹੁੰਦਾ ਸੀ, ਅਤੇ ਉਸ ਵੇਲੇ ਫਿਰ ਅਸੀਂ ਨਾ ਬਲਦੀ ਹੋਈ ਪਾਥੀ ਮੰਗ ਕੇ ਲਿਆਉਂਦੇ ਹੁੰਦੇ ਸੀ, ਅਤੇ ਉਹਦੇ 'ਤੇ ਫਿਰ ਗੂਗਲ ਦੀ ਧੂਫ ਜਿਹੜੀ ਹੈ ਨਾ ਉਹ ਦਿੰਦੇ ਹੁੰਦੇ ਸੀਗੇ। ਸੋ ਰਾਮ ਸਿੰਘ ਜੀ ਕਹਿ ਰਹੇ ਆ ਕਿ ਅੱਜ ਦੇ ਟੋਪਿਕ 'ਤੇ ਗਗਨ ਜੀ ਮੈਂ ਇੱਕ ਛੋਟੀ ਜਿਹੀ ਕਵਿਤਾ ਸਾਂਝੀ ਕੀਤੀ ਹੈ। ਸੋ ਬਿਲਕੁਲ ਜ਼ਰੂਰ ਤੁਹਾਡੀ ਕਵਿਤਾ ਦੀ ਸਾਂਝ ਪਾਵਾਂਗੇ। ਅਤੇ ਨਾਲ ਨਾਲ ਅਰਸ਼ਦੀਪ ਜੀ ਜਿਹੜੇ ਆ ਜੈਗੜ੍ਹ ਤੋਂ ਪ੍ਰੋਗਰਾਮ ਦੇ ਨਾਲ ਜੁੜ ਚੁੱਕੇ ਨੇ, ਜੋ ਬਿਲਕੁਲ ਰਾਈਟਰ ਨੇ ਜੀ, ਲੇਖਕ ਨੇ, ਸੋਹਣੀਆਂ ਰਚਨਾਵਾਂ ਦੇ ਨਾਲ ਇਹਨਾਂ ਦੀ ਸਾਂਝ ਜੁੜਦੀ ਹੈ। ਆਸ਼ੂ ਜੀ ਇਹਨਾਂ ਦਾ ਨਿੱਕ ਨੇਮ, ਮੈਂ ਵੀ ਕਹਿੰਦੇ ਸੁਣਾਉਣੀ ਹੈ ਇਹ ਗੱਲ, ਮੇਰੇ ਦਾਦੀ ਜੀ ਨੇ ਦੱਸੀ ਸੀ। ਸੋ ਬਿਲਕੁਲ ਅਰਸ਼ਦੀਪ ਤੁਸੀਂ ਆ ਸਕਦੇ ਹੋ ਕਾਲ ਕਰਕੇ, ਅਤੇ ਜ਼ਰੂਰ ਦੱਸੋ ਕਿ ਤੁਸੀਂ ਅੱਗ ਫਿਰ ਕਿੱਥੋਂ ਮੰਗ ਕੇ ਲਿਆਉਂਦੇ ਸੀ, ਕਿਵੇਂ ਲੈ ਕੇ ਆਉਂਦੇ ਸੀ। ਫਿਲਹਾਲ ਸਟੇਟਸ ਦੀਆਂ ਵੀ ਗੱਲਾਂ ਜਿਹੜੀਆਂ ਰਹਿਣੀਆਂ ਨੇ ਸਾਡੇ ਨਾਲ ਨਾਲ, ਕਿਉਂਕਿ ਆਪਾਂ ਵਿਸ਼ੇ ਤੋਂ ਜਿਹੜਾ ਬਿਲਕੁਲ ਵੀ ਨਹੀਂ ਭਟਕਣਾ। ਅਤੇ ਵਿਜੇ ਜੀ ਵੀ ਕਹਿ ਰਹੇ ਆ ਕਿ ਬਿਲਕੁਲ ਐਗਜੈਕਟਲੀ ਚੁੱਲ੍ਹੇ ਦੀ ਅੱਗ ਕਹਿੰਦੇ ਲਓ। ਫਿਰ ਹੁਣ ਵਿਜੇ ਜੀ ਇਸ ਵੇਲੇ ਸਾਡੇ ਨਾਲ ਜੁੜੇ ਨੇ, ਆਓ ਫਿਰ ਇਹਨਾਂ ਤੁਸੀਂ ਜਾਣਦੇ ਇਹਨਾਂ ਦੇ ਵਿਚਾਰਾਂ ਨੂੰ, ਅਤੇ ਨਾਲ ਹੀ ਬਹੁਤ ਸਾਰੇ ਸੁਨੇਹੇ ਮੇਰੇ ਕੋਲ ਆ ਰਹੇ ਨੇ। ਸੋ ਸੁਨੇਹੇ ਨਾਲ ਨਾਲ ਤੁਹਾਡੇ ਮੈਂ ਸ਼ਾਮਿਲ ਕਰਦੇ ਰਹਿਣਾ। ਫਿਲਹਾਲ ਚੱਲੀਏ ਵਿਜੇ ਲਕਸ਼ਮੀ ਜੀ ਵੱਲ, ਜੋ ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ ਬਠਿੰਡਾ ਤੋਂ। ਸੋ ਵਿਜੇ ਜੀ ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ। ਹੈਲੋ ਗਗਨ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਐਂਡ ਗੁੱਡ ਈਵਨਿੰਗ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਐਂਡ ਗੁੱਡ ਈਵਨਿੰਗ ਤੁਹਾਨੂੰ ਵੀ। ਵਿਜੇ ਬਹੁਤ ਬਹੁਤ ਸਵਾਗਤ। ਕੀ ਕਹੋਗੇ ਫਿਰ ਅੱਜ ਦੇ ਵਿਸ਼ੇ ਤੇ, ਸਟੇਟਸ? ਮੈਨੂੰ ਲੱਗਦਾ ਵੀ ਅੱਜ ਕੱਲ ਫੋਨ ਤੇ ਦੇਖਣਾ ਸੁੱਤੇ ਉੱਠਣ ਸਾਰ ਸਭ ਤੋਂ ਪਹਿਲਾ ਕੰਮ ਹਰ ਇੱਕ ਦੀ ਜ਼ਿੰਦਗੀ ਦਾ ਹੁੰਦਾ ਹੈ। ਕੀ ਕਹੋਗੇ? ਪਹਿਲਾਂ ਤਾਂ ਗਗਨ, ਜਿਹੜਾ ਤੁਸੀਂ ਜਿਹੜੀ ਗੱਲ ਕੀਤੀ ਨਾ ਕੱਲ, ਤੁਸੀਂ ਸਟੇਟਸ ਲਗਾਇਆ ਜੀ, ਜੀ ਮੂਡ ਆਫ ਤੁਹਾਡਾ ਉਹ ਸਟੇਟਸ ਪੜ੍ਹ ਕੇ ਨਾ ਮੇਰਾ ਵੀ ਮੂਡ ਆਫ ਹੋਇਆ। ਮੈਂ ਕਿਹਾ ਵੀ ਗਗਨ ਦਾ ਮੂਡ ਆਫ ਕਿਉਂ ਹੈ, ਔਰ ਮੈਂ ਤੁਹਾਨੂੰ ਫਟਾਫਟ ਮੈਸੇਜ ਪਾਇਆ ਕਿਉਂ ਕੀ ਹੋਇਆ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਜਿਹੜਾ ਇੱਕ ਜਿਹਨਾਂ ਲੋਕਾਂ ਦੀ ਅਸੀਂ ਪਰਵਾਹ ਕਰਦੇ ਹਾਂ, ਕੰਸਰਨਡ ਪੀਪਲ ਦੀ, ਉਹਨਾਂ ਲੋਕਾਂ ਦੀ ਛੋਟੀ ਜਿਹੀ ਹਰਕਤ ਵੀ ਸਾਨੂੰ ਖੁਸ਼ ਤੇ ਸਾਨੂੰ ਨਾ ਖੁਸ਼ ਕਰ ਸਕਦੀ ਹੈ। ਬਿਲਕੁਲ, ਹੈ ਨਾ। ਉਹ ਕਹਿੰਦੇ ਆ ਜੇ ਮਨ ਕਦੇ ਉਦਾਸ ਹੈ ਤਾਂ ਕਈ ਵਾਰੀ ਉਹਦੀ ਨਾ ਸਾਨੂੰ ਕਾਰਨ ਨੀ ਪਤਾ ਹੁੰਦਾ, ਤੇ ਜਿਵੇਂ ਕਹਿੰਦੇ ਨਾ ਬਿਨਾਂ ਕੀਤਿਆਂ ਗੁਨਾਹਾਂ ਦੀ ਮਿਲੀ ਕਿਵੇਂ ਸਜ਼ਾ, ਬਿਨਾਂ ਕੀਤਿਆਂ ਗੁਨਾਹਾਂ ਦੀ ਮਿਲੀ ਕਿਵੇਂ ਸਜ਼ਾ, ਉਦਾਸ ਹੈ ਮਨ ਪਰ ਪਤਾ ਨਹੀਂ ਉਹ ਵਜ੍ਹਾ ਨੀ ਪਤਾ, ਬਸ ਮਨ ਉਦਾਸ ਹੋ ਜਾਂਦਾ ਕਦੇ ਕਦੇ। ਤੇ ਬਸ ਉਹ ਜਿਹੜੇ ਸਾਡੇ ਮਨ ਦੇ ਭਾਵ ਹੁੰਦੇ ਨੇ ਨਾ, ਉਹ ਕਈ ਵਾਰੀ ਅਸੀਂ ਜਿਹੜੇ ਹੁੰਦੇ ਆ ਉਹ ਸਟੇਟਸ ਤੇ ਜਦੋਂ ਅਸੀਂ ਸਾਂਝੇ ਕਰਦੇ ਹਾਂ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀਆਂ ਪਰੇਸ਼ਾਨੀਆਂ ਤੇ ਉਦਾਸੀਆਂ ਦਾ ਦੌਰ ਨਾ ਵੱਧਦਾ। ਬਿਲਕੁਲ, ਰੀਜ਼ਨ ਇਹ ਹੈ ਕਿ ਮੇਰੇ ਨਾਲ, ਮੈਂ ਇੱਕ ਘਟਨਾ ਪਿੱਛੇ ਜੀ ਹੋਈ, ਮੇਰੀ ਵਨ ਆਫ ਮਾਈ ਗੁੱਡ ਫਰੈਂਡ ਜਿਹਨਾਂ ਨਾਲ ਥੋੜਾ ਜਿਹਾ ਮੇਰਾ ਮਤਲਬ ਐਵੇਂ ਮਨ ਮੁਟਾਵ ਜਿਹਾ ਹੋਇਆ, ਬਟ ਆਈ ਐਮ ਦੈਟ ਟਾਈਪ ਆਫ ਪਰਸਨੈਲਿਟੀ ਕਿ ਮੈਂ ਕਿਸੇ ਪ੍ਰਤੀ ਆਪਣੇ ਮਨ ਦੇ ਵਿੱਚ ਕਦੇ ਵੀ ਬੁਰੇ ਵਿਚਾਰ ਨਾ ਮਤਲਬ ਨਹੀਂ ਰੱਖਦੀ, ਔਰ ਜੇ ਕਦੇ ਕੋਈ ਗੁੱਲਾ ਸ਼ਿਕਵਾ ਹੋ ਜੇ ਤਾਂ ਮੈਂ ਉਸ ਨੂੰ ਵੀ ਪ੍ਰੋਲੋਂਗ ਨਹੀਂ ਰੱਖਦੀ ਹੁੰਦੀ, ਕਿਉਂਕਿ ਮੈਨੂੰ ਪਤਾ ਐਟ ਆਲ ਜੇਕਰ ਅਸੀਂ ਕਿਸੇ ਪ੍ਰਤੀ ਗੁੱਸਾ ਗਿਲਾ ਰੱਖਦੇ ਹਾਂ ਤੇ ਸਿਰਫ ਅਸੀਂ ਆਪਣੇ ਆਪ ਨੂੰ ਪਰੇਸ਼ਾਨ ਕਰ ਰਹੇ ਹਾਂ। ਸੋ ਆਈ ਟੋਟਲੀ ਬਿਲੀਵ ਇਨ ਫੋਰਗੇਟ ਐਂਡ ਫੋਰਗਿਵ, ਮਾਫ ਕਰੋ ਤੇ ਭੁੱਲ ਜਾਓ, ਬਿਕੋਜ਼ ਵੀ ਪੀਪਲ ਆਰ ਨੋਟ ਪਰਫੈਕਟ। ਸੋ ਆਪਾਂ ਕਿਵੇਂ ਮੰਨ ਸਕਦੇ ਹਾਂ ਕਿ ਸਾਹਮਣੇ ਵਾਲਾ ਵੀ ਪਰਫੈਕਟ ਹੀ ਹੋਏਗਾ? ਬਿਲਕੁਲ। ਤੋ ਮੈਂ ਸਟੇਟਸ ਲਗਾਤਾ ਨੋਰਮਲੀ ਹੀ ਕੁਛ ਮਤਲਬ ਸੀ ਉਦਾਸੀ ਵਾਲਾ, ਬਟ ਉਹਨੂੰ ਲੱਗਿਆ ਉਹ ਕਮੈਂਟ ਜਿਹੜਾ ਹੈ ਉਹਦੇ ਤੇ ਕੀਤਾ ਗਿਆ। ਹੁਣ ਮੈਨੂੰ ਉਦੋਂ ਸਮਝ ਆਉਂਦੀ ਹੈ ਜਦੋਂ ਉਹ ਮੇਰੇ ਮੈਸੇਜ ਨੂੰ ਦੇਖਦੀ ਹੈ, ਦੇਖਣ ਤੋਂ ਬਾਅਦ ਐਗਜੈਕਟਲੀ 5 ਮਿੰਟ ਬਾਅਦ ਹੀ ਉਹਨੇ ਇੱਕ ਮੈਸੇਜ ਲਗਾਇਆ ਹੁੰਦਾ ਜਿਹੜਾ ਕਿ ਐਗਜੈਕਟਲੀ ਮੇਰੇ ਮੈਸੇਜ ਦਾ ਹੀ ਰਿਪਲਾਈ ਹੁੰਦਾ। ਤੇ ਜਦੋਂ ਮੈਂ ਉਹ ਮੈਸੇਜ ਦੇਖਿਆ ਤਾਂ ਮੈਂ ਕਿਹਾ ਯਾਰ ਇਸ ਨੇ ਤਾਂ ਮੇਰੇ ਉਸ ਮਤਲਬ ਮੈਸੇਜ ਨੂੰ ਨਾ ਆਪਣੇ ਤੇ ਟੌਂਟ ਸਮਝ ਲਿਆ। ਦੈਨ ਇਮੀਡੀਏਟਲੀ ਮੈਂ ਫਿਰ ਆਨੇ ਬਾਨੇ ਨਾ ਉਹਦੇ ਨਾਲ ਗੱਲ ਕੀਤੀ, ਮਤਲਬ ਮੈਂ ਸਟੇਟਸ ਦੀ ਕੋਈ ਗੱਲ ਨਹੀਂ ਕੀਤੀ, ਬਿਕੋਜ਼ ਮੈਨੂੰ ਪਤਾ ਸੀਗਾ ਦੈਟ ਵੁੱਡ ਬੀ ਅ ਵਨ ਆਫ ਦ ਰੀਜ਼ਨ ਫਾਰ ਮੋਰ ਦਾ ਕਨਵਿਕਸ਼ਨ, ਇੱਕ ਦੂਸਰੇ ਚ ਹੋਰ ਆਰਗੂਮੈਂਟ ਕਰਨ ਵਾਸਤੇ ਇੱਕ ਹੋਰ ਵਜ੍ਹਾ ਮਿਲ ਸਕਦੀ ਹੈ। ਮੈਂ ਕੋਈ ਗੱਲ ਨਹੀਂ ਕੀਤੀ, ਮੈਂ ਨੋਰਮਲ ਵੇ ਨਾਲ ਗੱਲਬਾਤ ਕੀਤੀ, ਮਤਲਬ ਮੈਂ ਆਪਣੇ ਸਟੇਟਸ ਦੀ ਗੱਲ ਨਹੀਂ ਕੀਤੀ, ਉਹਦੇ ਸਟੇਟਸ ਦੀ ਗੱਲ ਨਹੀਂ ਕੀਤੀ, ਬਟ ਬੜੇ ਹੀ ਨੋਰਮਲ ਵੇ, ਬੜੇ ਨੋਰਮਲ ਅੰਦਾਜ਼ ਨਾਲ ਹੋਰ ਕੀ ਹਾਲ ਚਾਲ ਹੈ, ਕੀ ਖਾਧਾ, ਕਿੱਥੇ ਗਈ, ਕੱਲ ਚਲੀਏ, ਐਵੇਂ ਮਤਲਬ ਐਵੇਂ ਦੀਆਂ ਗੱਲਾਂ ਕੀਤੀਆਂ। ਔਰ ਉਹਨੂੰ ਲੱਗਿਆ ਸ਼ਾਇਦ ਉਹ ਮੇਰੇ ਤੇ ਨਹੀਂ ਹੋਊਗਾ, ਤਾਂ ਉਹਨੇ ਥੋੜੀ ਦੇਰ ਚ ਉਹ ਰਿਮੂਵ ਕਰਤਾ। ਔਰ ਐਗਜੈਕਟਲੀ ਐਂਡ ਐਕਚੁਅਲੀ ਇਟ ਵਾਜ਼ ਨਾਟ ਫੋਰ ਦੈਟ, ਇਟ ਵਾਜ਼ ਜਸਟ ਮਾਈ ਮਨ ਦਾ ਬਲਬਲਾ ਜਿਹਾ ਸੀਗਾ ਜਿਹੜਾ ਮੈਂ ਰਿਟਰਨ ਦੇ ਵਿੱਚ ਲਿਖਿਆ, ਤੇ ਉਹਨੂੰ ਲੱਗਿਆ ਕਿ ਤੇ ਮੇਰੇ ਤੇ ਟੌਂਟ ਸੀਗਾ। ਤੋ ਜਿਹੜਾ ਸਟੇਟਸ ਹੈ ਨਾ, ਔਰ ਗਗਨ ਇੱਕ ਗੱਲ ਮੈਂ ਹੋਰ ਦੱਸਦੀ ਹਾਂ,
ਸਾਡੀ ਜਿਹੜੀ ਮਨੋਸਥਿਤੀ ਹੈ ਨਾ ਅੱਜ ਸਾਡੇ ਮੋਬਾਈਲ ਨੇ ਸੋਸ਼ਲ ਮੀਡੀਆ ਨੇ ਬਹੁਤ ਬੁਰੀ ਤਰ੍ਹਾਂ ਖਰਾਬ ਕੀਤੀ ਹੈ। ਇੱਕ ਸਟੇਟਸ ਲਗਾਇਆ, ਸਟੇਟਸ ਲਗਾਇਆ ਕੋਈ ਅੱਛਾ ਜਾ, ਸਾਡੀ ਕੋਈ ਫੋਟੋ ਲੱਗੀ, ਅਸੀਂ ਚਾਹੁੰਦੇ ਹਾਂ ਕੋਈ ਖਾਸ ਬੰਦਾ ਉਸ ਫੋਟੋ ਨੂੰ ਦੇਖੇ, ਥੰਬ ਭੇਜੇ, ਲਾਈਕ ਕਰੇ, ਪਸੰਦ ਕਰੇ। ਜਦੋਂ ਤੱਕ ਉਹਦਾ ਮੈਸੇਜ ਆਉਂਦਾ ਨੀ ਅਸੀਂ ਉਦਾਸ ਰਵਾਂਗੇ। ਹੁਣ ਉਸ ਤੋਂ ਵੀ ਵੱਡੀ ਤਰਾਸਗੀ ਉਦੋਂ ਹੁੰਦੀ ਹੈ ਗਗਨ ਜੀ, ਜਦੋਂ ਉਹ ਮੈਸੇਜ ਦੇਖਣ ਤੋਂ ਬਾਅਦ ਉਹ ਅਨਅਟੈਂਡਡ ਔਰ ਨਿਗਲੈਕਟ ਹੋ ਜਾਂਦਾ ਹੈ ਤੇ ਅੱਛਾ ਇਹਨੇ ਮੇਰਾ ਮੈਸੇਜ ਦੇਖ ਲਿਆ, ਇਹਨੇ ਪਾਈ ਨੀ, ਇਹਨੇ ਥੰਬ ਨੀ ਭੇਜਿਆ, ਫੋਟੋ ਸੋਹਣੀ ਨੀ ਲੱਗੀ, ਫਿਰ ਕਿਤੇ ਉਹ ਜਿਹੜਾ ਨੈਗੇਟਿਵਿਟੀ, ਨਿਰਾਸ਼ਾ, ਮਤਲਬ ਦਿਮਾਗ ਚ ਜਿਹੜੀਆਂ ਦੁੱਖ ਤਕਲੀਫਾਂ ਵਾਲੀਆਂ ਸਮੱਸਿਆਵਾਂ ਵੱਧਦੀਆਂ ਨੇ। ਤੋ ਇਹ ਸੋਸ਼ਲ ਮੀਡੀਆ ਨੇ ਨਾ ਸਾਡੇ ਮਾਇੰਡ ਨੂੰ ਬਹੁਤ ਬੁਰੀ ਤਰ੍ਹਾਂ ਪਲੀਟ ਕਰਤਾ। ਔਰ ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਦੋਂ ਮੈਂ ਸੁਬਹਾ ਉੱਠਾ ਨਾ ਬੈੱਡ ਤੇ, ਮੈਂ 5 ਮਿੰਟ ਉੱਠ ਕੇ ਪਹਿਲਾਂ ਤਾਂ ਕੁਛ ਅੱਛੀਆਂ ਵਾਈਬ੍ਰੇਸ਼ਨ, ਕੁਛ ਗੁੱਡ ਅਫਰਮੇਸ਼ਨ ਮੈਂ ਆਪਣੀ ਬੇਟੀ ਵੱਲ ਭੇਜਾਂ ਔਰ ਆਪਣੇ ਵੱਲ ਮਤਲਬ ਭੇਜਾਂ, ਪੂਰੀ ਸ੍ਰਿਸ਼ਟੀ ਪੂਰੀ ਕਾਇਨਾਤ ਦਾ ਥੈਂਕਸ ਕਰਾਂ। ਔਰ ਆਈ ਐਮ ਐਕਚੁਅਲੀ ਦੈਟ ਟਾਈਪ ਆਫ ਲੇਡੀ ਕਿ ਜਿਹੜੀ ਹਮੇਸ਼ਾ ਸ਼ੁਕਰਾਨੇ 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 ਚ ਰਹਿੰਦੀ ਹੈ। ਉਸ ਤੋਂ ਬਾਅਦ ਮੈਂ ਆਪਣਾ ਦੂਜਾ ਕੋਈ ਕੰਮ ਕਰਦੀ ਹਾਂ ਔਰ ਮੈਂ ਆਫਟਰ 30 ਜਾਂ 40 ਮਿੰਟ ਬਾਅਦ ਆਪਣਾ ਮੋਬਾਈਲ ਚੱਕਦੀ ਹਾਂ ਫੋਰ ਮਾਈ ਲਾਈਵ ਯੋਗਾ ਕਲਾਸ। ਕਿਆ ਬਾਤ ਹੈ, ਕਿਆ ਬਾਤ ਹੈ। ਪਰ ਜਦੋਂ ਤੋਂ ਮੈਂ ਕੰਮ ਸ਼ੁਰੂ ਕੀਤਾ ਮੇਰਾ ਮਨ ਵੀ ਸ਼ਾਂਤ ਹੋਇਆ, ਕਿਉਂਕਿ ਨਾ ਇੱਕ ਵਨ ਆਫ ਦਾ ਗ੍ਰੇਟ ਲੀਡਰ ਐਂਡ ਬ੍ਰਹਮ ਕੁਮਾਰੀ ਡਾਕਟਰ ਸਿਸਟਰ ਸ਼ਿਵਾਨੀ ਨੇ ਉਹ ਕਹਿੰਦੇ ਸੁਬਹਾ ਸੁਬਹਾ ਅਗਰ ਹਮ ਆਪਣਾ ਆਂਖੇ ਖੋਲਤੇ ਸਾਰ ਮੋਬਾਈਲ ਕੀ ਤਰਫ ਦੇਖੇਂਗੇ ਤੋ ਆਪ ਯੇ ਦੇਖੀਏ ਮੋਬਾਈਲ ਹਮੇ ਕਿਆ ਬਤਾ ਰਹਾ ਹੈ, ਵੋ ਹਮੇ ਸਿਰਫ ਨੈਗੇਟਿਵਿਟੀ ਬਤਾ ਰਹਾ ਹੈ ਔਰ ਨੈਗੇਟਿਵਿਟੀ ਆਪਣੇ ਕਦੇ ਪੋਜ਼ਿਟਿਵਿਟੀ ਨਹੀਂ ਭਰ ਸਕਦੀ ਹੈ। ਸੋ ਸਭ ਪਹਿਲੇ ਉੱਠੀਏ, ਉੱਠ ਕੇ ਆਪਣੇ ਪਰਮਾਤਮਾ ਕਾ ਨਾਮ ਲੀਜੀਏ ਔਰ ਅੱਛੀ ਅੱਛੀ ਬਾਤੇਂ ਸੋਚੀਏ ਜੋ ਆਪ ਚਾਹਤੇ ਹੈ ਦਿਨ ਮੇ ਕਰਨਾ ਚਾਹਤੇ ਹੈ ਐਂਡ ਸਭ ਤੋਂ ਬੜੀ ਬਾਤ ਹੈ ਆਪਣੇ ਮਤਲਬ ਈਸ਼ਵਰ ਅੱਲਾ ਇਸ਼ਟ ਨੂੰ ਥੈਂਕ ਕਰਨਾ ਉਸ ਦਿਨ ਲਈ ਬਹੁਤ ਜ਼ਰੂਰੀ ਹੈ। ਸੋ ਟੌਪਿਕ ਤੁਹਾਡਾ ਬਹੁਤ ਵਧੀਆ ਹੈ, ਬਹੁਤ ਕੁਛ ਹੈ ਬੋਲਣ ਵਾਸਤੇ, ਬਟ ਆਈ ਨੋ ਲਿਸਨਰ ਇਨ ਦਾ ਕਿਊਜ਼, ਸੋ ਮੈਂ ਉਹਨਾਂ ਨੂੰ ਵੀ ਨਿਰਾਸ਼ ਨਹੀਂ ਕਰਨਾ ਐਂਡ ਅੱਛਾ ਲੱਗਿਆ ਗਗਨ ਤੁਹਾਡੀ ਗੱਲ ਕਰਕੇ ਆਲਵੇਜ਼। ਵਾਕਈ ਮੈਨੂੰ ਵੀ ਬਹੁਤ ਅੱਛਾ ਲੱਗਿਆ ਔਰ ਤੁਸੀਂ ਦਿਲ ਦੀਆਂ ਗੱਲਾਂ ਦੱਸੀਆਂ ਤੇ ਮੈਨੂੰ ਲੱਗਦਾ ਵੀ ਸਟੇਟਸ ਦੇ ਨਾਲ ਜੁੜਿਆ ਹਰ ਪੱਖ ਜਿਹੜਾ ਤੁਸੀਂ ਇਸ ਮੰਚ ਤੇ ਖੋਲ ਕੇ ਰੱਖ ਦਿੱਤਾ ਹੈ, ਕਿਉਂਕਿ ਸਟੇਟਸ ਜੇ ਅਸੀਂ ਕਿਸੇ ਸਪੈਸ਼ਲ ਲਈ ਲਾਉਂਦੇ ਹਾਂ ਉੱਥੇ ਜਿਹੜਾ ਜਿੱਦਾਂ ਦੀ ਪ੍ਰਤੀਕਿਰਿਆ ਅਸੀਂ ਚਾਹੁੰਦੇ ਹਾਂ ਸਾਨੂੰ ਨਹੀਂ ਮਿਲਦੀ ਹੈ, ਫਿਰ ਵੀ ਸਾਨੂੰ ਦੁੱਖ ਹੁੰਦਾ। ਬਿਲਕੁਲ ਜੀ ਬਿਲਕੁਲ। ਸੋ ਵਿਜੇ ਬਹੁਤ ਵਧੀਆ ਲੱਗਿਆ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇਸ ਮੰਚ ਤੇ ਆਏ, ਬਹੁਤ ਹੀ ਸੋਹਣੇ ਅਨਮੁੱਲੇ ਵਿਚਾਰ ਜਿਹੜੇ ਇਸ ਮੰਚ ਦੇ ਸਾਡੇ ਸਾਰਿਆਂ ਦੇ ਨਾਲ ਸਾਂਝੇ ਕੀਤੇ। ਸੋ ਮਚ ਗਗਨ, ਥੈਂਕ ਯੂ, ਗੋਡ ਬਲੈਸ ਯੂ, ਪਰਮਾਤਮਾ ਤੁਹਾਨੂੰ ਬਹੁਤ ਇਸੇ ਤਰ੍ਹਾਂ ਹੀ ਤਰੱਕੀਆਂ ਕਰੇ ਜੀ। ਥੈਂਕ ਯੂ ਵਿਜੇ, ਬਹੁਤ ਸੋਹਣੀਆਂ ਦੁਆਵਾਂ ਦੇ ਲਈ ਤੇ ਮੇਰੇ ਵੱਲੋਂ ਤੁਹਾਡੇ ਲਈ ਵੀ ਇਹ ਸਾਰੀਆਂ ਦੁਆਵਾਂ। ਸੋ ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਜੀ, ਇਸ ਸਨ ਵਿਜੇ ਜੀ ਜੋ ਇਸ ਵੇਲੇ ਸਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਕੇ ਗਏ ਨੇ। ਸੋ ਇਸ ਵੇਲੇ ਸਾਡੇ ਨਾਲ ਰਾਣਾ ਜਹਾਂਗੀਰ ਜੀ ਬੈਲਜੀਅਮ ਤੋਂ ਜੁੜ ਚੁੱਕੇ ਨੇ। ਸੋ ਸਟੇਟਸ ਦੇ ਨਾਲ ਜੁੜੀਆਂ ਗੱਲਾਂ ਜਿਹੜੀਆਂ ਨੇ ਇਹਨਾਂ ਦੇ ਨਾਲ ਵੀ ਸਾਂਝੀਆਂ ਕਰਨੀਆਂ ਨੇ। ਸੁਰਜੀਤ ਜੀ ਬਹਿਰੀਨ ਤੋਂ ਪਿੱਛੇ ਪਿੱਛੇ ਕਾਲ ਦੇ ਜ਼ਰੀਏ ਆ ਰਹੇ ਨੇ। ਬਖਸ਼ੀ ਜੀ ਕਹਿ ਰਹੇ ਕਿ ਵਿਜੇ ਜੀ ਦੇ ਵਿਊਜ਼ ਜਿਹੜੇ ਆ ਬਹੁਤ ਵਧੀਆ, ਮਾਸ਼ਾਅੱਲਾ ਬਹੁਤ ਸੋਹਣੇ ਵਿਊਜ਼। ਮਨਪ੍ਰੀਤ ਜੀ ਵੋਲਵਰ ਹੈਮਟਨ ਤੋਂ ਕਹਿ ਰਹੇ ਕਿ ਵਿਜੇ ਜੀ ਬਹੁਤ ਸੋਹਣੀਆਂ ਗੱਲਾਂ ਕਰਕੇ ਗਏ ਨੇ, ਵਧਾਈ ਦੇ ਪਾਤਰ ਨੇ। ਗਗਨ ਜੀ ਕਹਿੰਦੇ ਇਹ ਸੇਮ ਚੀਜ਼ਾਂ ਹਰ ਇਨਸਾਨ ਦੀ ਜ਼ਿੰਦਗੀ 'ਚ ਹੁੰਦੀਆਂ ਨੇ, ਮੇਰੇ ਨਾਲ ਵੀ ਬਹੁਤ ਵਾਰ ਅਜਿਹੀ ਤਰੀਕੇ ਦੀਆਂ ਘਟਨਾਵਾਂ ਵਾਪਰੀਆਂ ਨੇ, ਇਸ ਕਰਕੇ ਹੁਣ ਅਸੀਂ ਸਟੇਟਸ ਲਗਾਉਣਾ ਬੰਦ ਕਰ ਦਿੱਤਾ। ਸੋ ਮੈਨੂੰ ਲੱਗਦਾ ਵੀ ਐਂਡ ਪੁਆਇੰਟ ਰਿਜ਼ਲਟ ਨਾ ਇਹੀ ਹੁੰਦਾ ਵੀ ਜਦੋਂ ਅਸੀਂ ਸਟੇਟਸ ਜਿਹੜਾ ਹੋਰ ਮਨਸ਼ਾ ਦੇ ਨਾਲ ਲਾਉਂਦੇ ਹਾਂ ਅਤੇ ਉਹਦਾ ਨਤੀਜਾ ਹੋਰ ਤਰੀਕੇ ਦਾ ਹੁੰਦਾ, ਅਤੇ ਫਿਰ ਕਿਤੇ ਨਾ ਕਿਤੇ ਸਾਨੂੰ ਜਿਹੜਾ ਮਨ ਦੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ। ਰਾਣਾ ਜਹਾਂਗੀਰ ਜੀ ਬੈਲਜੀਅਮ ਤੋਂ ਸਾਡੇ ਨਾਲ ਆਓ ਚੱਲਦੇ ਹਾਂ ਰਾਣਾ ਜੀ ਹੋਰਾਂ ਦੇ ਨਾਲ, ਫਿਰ ਪਿੱਛੇ ਪਿੱਛੇ ਸੁਰਜੀਤ ਜੀ, ਸੁਖਮੰਦਰ ਜੀ ਟੋਰਾਂਟੋ ਕੈਲਡਨ ਤੋਂ ਅਤੇ ਹੰਸਾ ਜੀ ਤਪਾ ਮੰਡੀ ਤੋਂ, ਸਾਰਿਆਂ ਦੇ ਨਾਲ ਸਾਂਝ ਬਣਾਵਾਂਗੇ। ਸੋ ਬਹੁਤ ਬਹੁਤ ਸਵਾਗਤ ਰਾਣਾ ਜਹਾਂਗੀਰ ਜੀ ਤੁਹਾਡਾ ਪ੍ਰੋਗਰਾਮ 'ਚ। ਸਤਿ ਸ਼੍ਰੀ ਅਕਾਲ ਭੈਣ ਜੀ, ਸੁਣਾ ਤਗੜੇ ਹੋ? ਠੀਕ ਹੈ ਜੀ, ਬਿਲਕੁਲ ਠੀਕ ਠਾਕ, ਵਧੀਆ ਰਾਣਾ ਜੀ, ਫਸਟ ਕਲਾਸ। ਤੇ ਅੱਜ ਸੋਸ਼ਲ ਮੀਡੀਆ ਦੀਆਂ ਗੱਲਾਂ ਤੇ ਸਟੇਟਸ ਦੀਆਂ ਗੱਲਾਂ, ਜਿਹੜਾ ਅੱਜ ਕੱਲ ਅਸੀਂ ਬਹੁਤ ਲੋਕਾਂ ਦਾ ਵੇਖਦੇ ਵੀ ਹਾਂ ਤੇ ਬਹੁਤ ਲੋਕਾਂ ਨੂੰ ਕਈ ਵਾਰ ਲੋਕ ਦਿਖਾਉਣ ਦੇ ਲਈ ਵੀ ਸਟੇਟਸ ਲਾਉਂਦੇ ਆ ਕਿ ਸਾਡੀ ਜ਼ਿੰਦਗੀ 'ਚ ਕੀ ਚੱਲ ਰਿਹਾ, ਕੀ ਨਵਾਂ ਆ ਰਿਹਾ। ਸੋ ਆਪਾਂ ਕਹਿ ਸਕਦੇ ਹਾਂ ਕਿ ਜੇ ਤੁਸੀਂ ਦੁਨੀਆ ਨੂੰ ਆਪਣੀ ਜ਼ਿੰਦਗੀ ਬਾਰੇ ਬਹੁਤ ਕੁਝ ਦੱਸਣਾ ਚਾਹੁੰਦੇ ਹੋ ਤੇ ਫਿਰ ਤੁਸੀਂ ਸਟੇਟਸ ਲਗਾ ਦਿਓ, ਉੱਥੋਂ ਤੁਹਾਨੂੰ ਖੁਸ਼ੀ ਵੀ ਮਿਲਦੀ ਹੈ ਪਰ ਨਾਲ ਉਦਾਸੀਆਂ ਵੀ ਮਿਲ ਸਕਦੀਆਂ ਨੇ, ਕੀ ਕਹੋਗੇ ਇਹਦੇ ਬਾਰੇ? ਕੋਈ ਸ਼ੱਕ ਨਹੀਂ ਇਹਦੇ ਵਿੱਚ, ਗੱਲ ਇਸ ਤਰ੍ਹਾਂ ਵਿੱਚ ਕਿ ਇਹਨੇ ਸਾਨੂੰ ਬਹੁਤ ਕੁਛ ਦਿੱਤਾ ਹੈ, ਨਵੀਂ ਦੁਨੀਆ ਨੇ, ਨਵੀਂ ਰੋਸ਼ਨੀ, ਬੜਾ ਕੁਛ ਦਿੱਤਾ, ਲੇਕਿਨ ਇਹਨੇ ਸਾਡੇ ਕੋਲ ਖੋ ਬੜਾ ਕੁਛ ਲਿਆ। ਬਿਲਕੁਲ, ਇਹਨੇ ਸਾਡੇ ਕੋਲ ਸਾਨੂੰ ਜਿੰਨਾ ਦਿੱਤਾ ਹੋਵੇ ਮੈਨੂੰ ਲੱਗਦਾ ਉਹਦੇ ਨਾਲ ਬਹੁਤਾ ਖੋ ਲਿਆ। ਇਸ ਵਾਸਤੇ ਕਿ ਜਿਹੜੇ ਦੌਰ ਦਾ ਇਹ ਹੈ ਨਾ ਜੀ, ਜਿਹੜੇ ਬੱਚਿਆਂ ਦਾ ਇਹ ਦੌਰ, ਸਾਡਾ ਇਹ ਦੌਰ ਨਹੀਂ, ਅਸੀਂ ਇਹਨੂੰ ਅਜ਼ਾਫੀ ਵੇਨੇ ਆ ਪਏ ਨਾ ਜੀ। ਜਿਹੜਾ ਸਾਡਾ ਦੌਰ ਸੀ ਨਾ ਉਹ ਇਹਨੇ ਖੋ ਲਿਆ, ਤੇ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਇਹਨਾਂ ਨੇ ਇਹਨੇ ਸਾਨੂੰ ਦਿੱਤਾ ਥੋੜਾ ਹੋਵੇ ਤੇ ਲਿਆ ਬਹੁਤਾ ਹੋਵੇ, ਇਹਦੇ 'ਚ ਕੋਈ ਸ਼ੱਕ ਨਹੀਂ।
ਮੈਂ ਤੁਸੀਂ ਪਤਾ ਨਹੀਂ ਅਮਰੀਕਾ ਬੈਠੇ ਜੇ ਇੰਡੀਆ ਬੈਠੇ ਜੇ ਮੈਂ ਕਿਤੇ ਬੈਠਾ ਤਾਂ ਅਸੀਂ ਸਾਰੇ ਲੋਕ ਕਿਤੇ ਕਿਤੇ ਬੈਠੇ ਜੇ ਆ ਅਗਰ ਸਾਰਿਆਂ ਨੂੰ ਇਕੱਠਿਆਂ ਕੀਤਾ ਜਾਏ ਤਾਂ ਪੂਰੇ ਦਾ ਪੂਰਾ ਕੁਰਾਇਆ ਰਸ ਬਣਦਾ ਬਿਲਕੁਲ ਠੀਕ ਹੈ ਜੀ ਪੂਰੇ ਕੁਰਾਏ ਰਸ ਸਿਆਸਤ ਲਿਖੇ ਲੈ ਰਹੇ ਆ ਤਾਂ ਸਾਰੇ ਲੋਕ ਇੱਕ ਦੂਸਰੇ ਦੀ ਗੱਲ ਸੁਣਨੇ ਆ ਪਏ ਅੱਜ ਤੋਂ ਕੋਈ ਤਕਰੀਬਨ 25 ਸਾਲ ਪਹਿਲਾਂ ਦੀ ਗੱਲ ਹੈ ਕਿ ਮੈਂ ਉਦੋਂ ਜਰਮਨੀ ਸਾਂ ਤੇ ਉਥੋਂ ਅਸੀਂ ਸੁਣਿਆ ਕਿ ਇੱਕ ਟੈਲੀਫੋਨ ਆਏਗਾ ਜਿਹਦੇ ਵਿੱਚ ਤੁਸੀਂ ਫੋਟੋ ਵੀ ਆਏ ਕਰੇਗੀ ਦੋਵਾਂ ਗੱਲ ਕਰਨ ਵਾਲਿਆਂ ਦੀ ਤੇ ਉਹ ਸਾਹਮਣੇ ਸਾਹਮਣੇ ਬਹਿ ਕੇ ਦੋ ਜਣੇ ਗੱਲ ਕਰਨ ਤੇ ਅਸੀਂ ਆਉਂਦੇ ਸਾਂ ਕਿ ਯਾਰ ਇਸ ਇੱਥੇ ਵੀ ਲੋਕੀ ਝੂਠ ਬੋਲਦੇ ਨੇ ਅਸੀਂ ਸਮਝਦੇ ਹਾਂ ਘਰੇ ਉਧਰ ਸਾਡੇ ਵਾਲੀ ਹੋਲੇ ਝੂਠ ਬੋਲ ਇੱਥੇ ਵੀ ਲੋਕੀ ਝੂਠ ਬੋਲਦੇ ਨੇ ਇਹ ਵੀ ਕਦੇ ਹੋ ਸਕਦਾ ਹੈ ਕਿ ਬੰਦਾ ਪਿੰਡ ਬੈਠਾ ਦਾ ਹੋਏ ਤੇ ਬੈਠੇ ਜਾਣ ਤੇ ਇੱਥੋਂ ਅਸੀਂ ਮਾਰ ਕੇ ਗੱਲ ਕਰਨੇ ਹਾਂ ਟੈਲੀਫੋਨ ਦੇ ਉੱਤੇ ਉਦੋਂ 50 ਰੁਪਏ ਦੇਣੇ 50 ਮਾਰਕ ਹੁੰਦੇ ਸਨ ਜਰਮਨੀ ਦੇ ਤੇ 50 ਰੁਪਏ ਦੇਣੇ ਤੇ ਉਹ 3-4 ਮਿੰਟ 5 ਮਿੰਟ ਗੱਲ ਹੋਣੀ ਤੇ ਅਸਾਂ ਕਿ ਹੁਣ ਵੀ ਆਏਗਾ ਵੀ ਗੱਲ ਮੁਫ਼ਤ ਹੀ ਹੋਏ ਕਰੇਗੀ ਤੇ ਸਾਹਮਣੇ ਸਾਹਮਣੇ ਬੈਠ ਹੋਏ ਕਰੇਗੀ ਇੱਕ ਦੂਜੇ ਦਾ ਤੁਸੀਂ ਮੂੰਹ ਵੇਖੋ ਕਰੋਗੇ ਨਹੀਂ ਇਹ ਤੇ ਨਹਾਉਣੀਆਂ ਹੀ ਗੱਲਾਂ ਨੇ ਸਾਰੀਆਂ ਉਹ ਨਹਾਉਣੀਆਂ ਨਹੀਂ ਸਨ ਜੀ ਉਹ ਹੋਣੀਆਂ ਗੱਲਾਂ ਹਨ ਉਹ ਹੋ ਗਈਆਂ ਨੇ ਹੋ ਗਈਆਂ ਨੇ ਬਿਲਕੁਲ ਸਾਡੀ ਕਲਪਨਾ ਦੇ ਵਿੱਚ ਗੱਲਾਂ ਹੁੰਦੀਆਂ ਸੀਗੀਆਂ ਅੱਜ ਕੱਲ ਹਕੀਕਤ ਦੇ ਵਿੱਚ ਵਾਪਰ ਰਹੀਆਂ ਨੇ ਬਿਲਕੁਲ ਹਾਂਜੀ ਤੇ ਮੈਨੂੰ ਅੱਛੀ ਤਰ੍ਹਾਂ ਯਾਦ ਹੈ ਤੁਸੀਂ ਅੱਗੇ ਗੱਲ ਕਰਦੇ ਸੋ ਤੇ ਅੱਗ ਨਾਲ ਵਾਲੇ ਘਰੋਂ ਅੱਗ ਲੈ ਕੇ ਤੇ ਬਾਲਣ ਵਾਲੀ ਤੁਸੀਂ ਨਹੀਂ ਵੇਖਿਆ ਤਾਂ ਛੋਟੇ ਹੋ ਤੁਹਾਡੀ ਉਮਰ ਨਹੀਂ ਹੋਣੀ ਸਾਡੀ ਹੈ ਵੇ ਅਸਾਂ ਉਹਨੂੰ ਵੇਖਿਆ ਬਲਕਿ ਆਪਣੀ ਹੱਥੀ ਜਾ ਕੇ ਪਾਥੀ ਦੇ ਉੱਤੇ ਨਾਲ ਵਾਲਿਆਂ ਦੇ ਘਰੋਂ ਗਿਆਰੀ ਤਰ ਕੇ ਲਿਆਂਦੀ ਹੈ ਮਾਂ ਨੇ ਆਖਿਆ ਦਾਦੀ ਨੇ ਆਖਿਆ ਜਾ ਨਾਲ ਵਾਲਿਆਂ ਦੇ ਅੱਗ ਬਾਲੀ ਉਹ ਅੱਗ ਬਲਦੀ ਨਹੀਂ ਸੀ ਹੁੰਦੀ ਅੱਗ ਤਖਾਈ ਦਾ ਸੀ ਉਹਨਾਂ ਦੇ ਸਨ ਅੱਗ ਤਖਾਈ ਹਾਂਜੀ ਉਹ ਅੱਗ ਤਖਾਈ ਦਾ ਸੀ ਬਲਦੀ ਤੇ ਉਹ ਬਲਦੀ ਤੇ ਉਦੋਂ ਸੀ ਜਦੋਂ ਹਾਂਡੀ ਰੋਟੀ ਪੱਕ ਗਈ ਹੁੰਦੀ ਸੀ ਫੇਰ ਕਿਤੇ ਜਾ ਕੇ ਉਹ ਬਲਦੀ ਸੀ ਉਹ ਕਦੇ ਨੀ ਸੀ ਬਲੀ ਉਹ ਤਖਾਵੀ ਰਹਿੰਦੀ ਸੀ ਤਖਾਵੀ ਦੇ ਉੱਤੇ ਹਾਂਡੀ ਪੱਕਦੀ ਸੀ ਤਖਾਵੀ ਦੇ ਉੱਤੇ ਮਾੜਾ ਚੰਗਾ ਕੋ ਨਾਲ ਇੰਨੀਆਂ ਸਣ ਦੀਆਂ ਕੋਈ ਛਿੱਟੀਆਂ ਮੈਨੂੰ ਛਿੱਟੀਆਂ ਜ਼ਿਮੀਦਾਰਾਂ ਘਰਾਂ ਦੇ ਵਿੱਚ ਹੁੰਦੀਆਂ ਹੁਣ ਲਾ ਕੇ ਬਾਲਦਿਆਂ ਬੋਲਦਿਆਂ ਰਹੀਦਾ ਸੀ ਉਹ ਗੋਹਿਆਂ ਦੀ ਅੱਗ ਜਿਹੜੀ ਉਹ ਧੋਤੀ ਰਹਿੰਦੀਆਂ ਠੀਕ ਹੈ ਜੀ ਤੇ ਮੈਨੂੰ ਯਾਦ ਹੈ ਕਿ ਹਾਂਜੀ ਡੀਗਰ ਵੇਲੇ ਨਾਲ ਸ਼ਾਮ ਵੇਲੇ ਨਾਲ ਜਦੋਂ ਪਿੰਡੋਂ ਬਾਹਰ ਹੋਣਾ ਨਾ ਤੇ ਬਾਹਰੋਂ ਪਿੰਡ ਵੱਲ ਨੂੰ ਆਉਣਾ ਤੇ ਪਿੰਡ ਦੇ ਆਲੇ ਦੁਆਲੇ ਜਿਹੜੇ ਮੇਰੀ ਉਮਰ ਦੇ ਲੋਕ ਨੇ ਇਸ ਵੇਲੇ ਵੀ ਪ੍ਰੋਗਰਾਮ ਤੇ ਸੁਣਦੇ ਉਹ ਇਸ ਗੱਲ ਨੂੰ ਉਹਨਾਂ ਨੂੰ ਸਮਝ ਆਏ ਕੀ ਆਨਾ ਪਿਆ ਕਿ ਪਿੰਡ ਦੇ ਆਲੇ ਦੁਆਲੇ ਨਾ ਇਹਦਾ ਧੂੰਏ ਦਾ ਇੱਕ ਗੋਲਦਾਰਾ ਬਣਦਾ ਹੁੰਦਾ ਸੀ ਪੱਟੀ ਪਛਾਣਦਾ ਸੀ ਉਹ ਤੁਹਾਨੂੰ ਮੈਂ ਸਮਝਾ ਨਹੀਂ ਸ਼ਾਇਦ ਸਕਦਾ ਧੂੰਏ ਧੂੰਏ ਦਾ ਇਸ ਤਰ੍ਹਾਂ ਦਾ ਗੋਲਦਾਰਾ ਬਣਦਾ ਸੀ ਕਿ ਉਸ ਗੋਲਦਾਰੇ ਵੱਲ ਵੇਖ ਕੇ ਪਤਾ ਲੱਗਦਾ ਸੀ ਕਿ ਇੰਨੇ ਕੁ ਥਾਂ ਚ ਪੈਂਦੇ ਬਿਲਕੁਲ ਦੂਰੋਂ ਲੱਭਦਾ ਹੁੰਦਾ ਸੀ ਏਡੀ ਦੂਰੋਂ ਕਿ ਮੈਂ ਫਿਰ ਜਾਂਦਿਆਂ ਕਿਲਿਆਂ ਤੋਂ ਪਤਾ ਲੱਗਦਾ ਸੀ ਦੂਰੋਂ ਸਮਝੋ ਮੀਲ ਤੋਂ ਪਤਾ ਲੱਗ ਜਾਂਦਾ ਸੀ ਤੇ ਉਹ ਪਿੰਡ ਦੇ ਇਸ ਵਾਸਤੇ ਉਹਦੇ ਆਲੇ ਦੁਆਲੇ ਨੂੰ ਤੂੰ ਤੂੰ ਪਰਾਂ ਨਹੀਂ ਸੀ ਹੁੰਦਾ ਪਿੰਡ ਤੋਂ ਨਾ ਇਸ ਤਰ੍ਹਾਂ ਸੀ ਘੇਰਾ ਕਰ ਛੜਿਆ ਦਾ ਤੂੰ ਇਹਨੇ ਨਾ ਤੇ ਉਹ ਇਹ ਚੀਜ਼ਾਂ ਹਾਂਜੀ ਤੇ ਉਹ ਚੀਜ਼ਾਂ ਵੀ ਨਹੀਂ ਰਹੀਆਂ ਇਹਦੇ ਚ ਕੋਈ ਸਿਲੰਡਰ ਲੈਂਦੇ ਨੇ ਬੱਤੀਆਂ ਬਾਲ ਲਈਆਂ ਨੇ ਬਿਜਲੀ ਆ ਗਈ ਹੈ ਬੜੀਆਂ ਅਸਾਇਸ਼ਾਂ ਆ ਗਈਆਂ ਨੇ ਜਿਹੜੇ ਸਵੇਰੇ ਸਵੇਰੇ ਮੈਨੂੰ ਅੱਛੀ ਤਰ੍ਹਾਂ ਯਾਦ ਹੈ ਕਿ ਮੈਂ ਜਾਂਦਾ ਸਾਂ ਬੜਾ ਨਾਸਤੇ ਸਿਆਲਕੋਟ ਤੇ ਸਾਡਾ ਪਿੰਡ 30 ਮੀਲ ਹੈ ਸਿਆਲਕੋਟੋਂ ਤੇ ਜਦੋਂ ਸਵੇਰੇ ਸਵੇਰੇ ਮੈਂ ਉੱਠਣਾ ਤੇ ਮੇਰੀ ਮਾਂ ਨੇ ਉੱਠਿਆ ਦਾ ਹੋਣਾ ਤੇ ਉਹਨੇ ਉੱਠ ਕੇ ਤੇ ਮਧਾਣੀ ਪਾਈ ਦੀ ਹੋਣੀ ਉਹਦੇ ਚ ਦੁੱਧ ਚ ਤੇ ਉਹਣਾ ਤੇ ਨਾਲ ਫਿਰ ਸਵੇਰੇ ਸਵੇਰੇ ਉਹਨੇ ਕੱਲੀ ਨੇ ਕੰਮ ਕਰਨੇ ਤੇ ਉਹਨੇ ਫਿਰ ਉਹ ਦੁੱਧ ਫਿਰ ਰਹਿ ਜਾਣਾ ਰਿੜਕਣ ਤੋਂ ਤੇ ਰੋਟੀ ਚੋਪੜਨ ਵਾਸਤੇ ਉਹਦੇ ਚ ਘਿਓ ਵੀ ਜ਼ਰੂਰੀ ਸੀ ਕੱਢਣਾ ਤੇ ਉਹਨੇ ਮੈਨੂੰ ਆਖਣਾ ਵੀ ਨਾ ਲਿਆ ਵੀ ਮੈਂ ਖਾ ਜਾਂ ਫਿਰ ਬਹਿ ਕੇ ਤੇ ਰਿੜਕਾ ਪਾ ਸਰਾ ਮੈਂ ਫਿਰ ਮੈਨੂੰ ਯਾਦ ਹੈ ਕਿ ਮੈਂ ਬਹਿ ਕੇ ਨਾ ਤੇ ਉਹ ਰੱਸੀ ਕਾ ਉਹਦੀ ਖੋਲ ਕੇ ਮਧਾਣੀ ਚੰਗੀ ਮੈਂ ਘੜੀ ਲਾਣੀ 5-7 ਮਿੰਟ ਤੇ ਉਹ ਖਤਰ ਗੱਲਾਂ ਤੋਂ ਨਾ ਇੱਕ ਵਾਰ ਅਸੀਂ ਦੁਬਾਰਾ ਤੋਂ ਪੁਰਾਣੇ ਸਮਿਆਂ ਦੇ ਵਿੱਚ ਪਹੁੰਚ ਗਏ ਸੋ ਵਾਕਈ ਤੁਹਾਡੀ ਗੱਲ ਸਹੀ ਹੈ ਕਿ ਧੂੰਏ ਤੋਂ ਪਿੰਡ ਦਾ ਪਤਾ ਲੱਗ ਜਾਂਦਾ ਸੀ ਪਰ ਅੱਜ ਕੱਲ੍ਹ ਜਿਹੜਾ ਮੈਨੂੰ ਲੱਗਦਾ ਵੀ ਧੂੰਆਂ ਵੀ ਦੇਖਣ ਨੂੰ ਨਹੀਂ ਦਿਖਦਾ ਹੈ ਕਿਉਂਕਿ ਚੁੱਲ੍ਹੇ ਹੀ ਸਾਡੇ ਘਰਾਂ 'ਚੋਂ ਤਕਰੀਬਨ ਖਤਮ ਹੋ ਚੁੱਕੇ ਹੁਣ ਤੇ ਲੋਕਾਂ ਨੇ ਹਾਂਜੀ ਤੇ ਮੇਰੇ ਖਿਆਲ ਮੇਰੀ ਹਾਜ਼ਰੀ ਪੂਰੀ ਹੋ ਗਈ ਹੈ ਕਿਉਂਕਿ ਪ੍ਰੋਗਰਾਮ ਦਾ ਟਾਈਮ ਥੋੜਾ ਹੁੰਦਾ ਤੇ ਗੱਲਾਂ ਹਾਂਜੀ ਗੱਲਾਂ ਤੇ ਮੁੱਕਣ ਵਾਲੀਆਂ ਹੀ ਨਹੀਂ ਤੇ ਇਹ ਗੱਲਾਂ ਕਿੱਥੇ ਮੁੱਕਣ ਵਾਲੀਆਂ ਇਸ ਵਾਸਤੇ ਕਿ ਇਹਨਾਂ ਗੱਲਾਂ ਦਾ ਤਾਲੁਕ ਇੱਕ ਪੂਰੇ ਕਲਚਰ ਦੇ ਨਾਲ ਹੈ ਪੂਰੀ ਸਕਾਫਤ ਹੈ ਇਹ ਤੇ ਘੰਟਿਆਂ ਦੇ ਇਹ ਤੇ ਦਿਹਾੜੀ ਦਾ ਕੰਮ ਹੁੰਦਾ ਵੇ ਲੇਕਿਨ ਇਹ ਵੇ ਕਿ ਮੈਂ ਹੁਣ ਜ਼ਿਆਦਾ ਚਾਹਾਂਗਾ ਦੂਜਿਆਂ ਬਹੁਤ ਬਹੁਤ ਸ਼ੁਕਰੀਆ ਸੋ ਲਓ ਜੀ ਅੱਜ ਬੜੇ ਦਿਨਾਂ ਬਾਅਦ ਜਿਹੜਾ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜਨ ਜਾ ਰਹੇ ਨੇ
कौन जुड़न जा रहे ने, आपां जरूर इन्हां दे नाल सांझ बनावांगे। पर हुण कॉल जिहड़ी है साडे कोले अज बिल्कुल नवें परिवारिक मैंबरां दी आ चुकी है, जिहड़े अज पहली वार साडे नाल इस मंच ते जुड़न जा रहे ने, अर्शदीप जी। सो आओ फिर अर्शदीप जी होरां वल चलदे हां ते अज दे साडे विशे दे अर्शदीप जी दे की विचार ने, स्टेटस दे नाल जुड़ियां गल्लां दी सांझ जिहड़ी आपां पाउण लगियां। सो वैसे एक गल दसो स्टेटस दे नाल जुड़ी, मैं भी जरूर मैनूं लगदा मैं सांझी करां क्योंकि साडे परिवारिक मैंबर सारे जुड़े। मैं ना स्टेटस ते प्रोग्राम दा लिंक पाउनी हुन्नी आ यूट्यूब वाला, यकीन मन्नियो गिणती दे ही व्यू आउंदे ने, सारे लोग ना खोल के नहीं वेखदे। सो देख लिया करो जे स्टेटस ते प्रोग्राम दा लिंक होवे, हां फोटोआं तुसीं सारियां वेख लैंदे हो। सो फिलहाल अर्शदीप जी होरां दे नाल बनाउणे आ सांझ। अर्शदीप बहुत बहुत स्वागत प्रोग्राम च। बड़ी खुशी का सबब है, सुखी कहोगे अज दे विषय ते, ते किवें लगा तुहानूं प्रोग्राम जिद्दे तो सुनना शुरू कीता? मैनूं मैम प्रोग्राम तुहाडा बहुत वधिया लग्गिया, सब तो पहले मैनूं बहुत खुशी हो रही है कि मैं एक रेडियो थ्रू ही गल कर रही हूं, क्योंकि मैं पहली बार इस तरह गल कर रही हूं। वाह जी वाह, क्या बात है। और मैं सिर्फ मैं 21 साल दी हूं हजे, बट मैनूं ये चीज यानी ज्वाइन करके इस टाइम स्पेंड करके मैनूं बड़ा वधिया लग रहा है। वाह जी वाह। सो अर्श साडे लई बड़ी खुशी दी गल है कि तुहाडे वर्गे बच्चे जिहड़े बिल्कुल जिंदगी दीआं नवीआं राहां ते तुरे होए ने उह साडे नाल जुड़दे आ। सो नवें विचार सानूं सुणन नूं मिलणे आ, सो साडे लई बड़ा खुशी दा सबब है। सो स्टेटस दी जे आपां गल करिए, की कहोगे अजकल सोशल मीडिया हर एक दी जिंदगी नूं प्रभावित कर रिहा, ते जिवें कि विजय जी बहुत सारियां गल्लां दस के गए ने, तुसीं सुणियां वी आ कि जे स्टेटस खुशी दे लई लाईए तां वी जिहड़ा किते ना किते पंगा पै जांदा है, ते जे उदास हो के लईए तां वी, ते जे कोई गलत तरीके दे नाल समझ ले फिर ते पंगे ही पंगे हुंदे आ। की कहोगे? बिल्कुल बिल्कुल मैम, ऐदां ही हुंदा आ। स्टेटस दा मतलब के अजकल तां कुछ खाण वी लगदे आ, पहलां फोटो स्टेटस ते जांदी आ, बाद चो खांदे आ। बिल्कुल जी बिल्कुल, मैं देखदी हां, मैं भी यंग बच्चियां च रहण करके सो पता, कोई स्नैपचैट ते स्टोरी पाउणी सब तो पहलां पाणी है, खाणा बाद च आ, उत्थे भी जिहड़ी पहलां अन्न नूं पहल नहीं दित्ती जांदी, पहलां इह चीजां नूं तवज्जो दित्ती जांदी है, मतलब इन्ना क ज्यादा इहदा होया पिया अज दे टाइम च, किते जांदे ने तां स्टेटस पाउणा ही पाउणा आ। कोई गल इवन कुछ लोग एवें हुंदे ने कि उहनां नूं मेनू लगदा जी अर्श दे फोन दे विच कोई दिक्कत हो रही है। अर्श मेरी आवाज पहुंच रही थोड़े तक? हां जी मैम, थोड़ी आवाज आ रही है मेरे को। हुण सही आ रही है, विच बहुत ज्यादा डिस्टर्बेंस जिहड़ी है होण लग गई सी कॉल दे विच, हुण नेटवर्क इशू हो सकदा है मैम। मे बी हां जी, मेरे वल हो सकदा है। शेयर करते ने, इवन कोई माइंड च थॉट आंदा या उन्हां नूं कुछ वधिया भी लगता है, वह तां भी पाउंदे ने, अपने मूड स्विंग्स भी ने जिहड़े वह इस तरह शेयर कर देंदे ने कि बस अगले बंदे नूं झट पता लग जांदा कि इहदा मूड हुण इदां आ, इहदा इदां, इहदे नाल इक तां बंदे दीआं वीकनेस भी पता लगदीआं ने, ते जो हना वीकनेस दा ही बंदे ने फायदा उठाउणा हुंदा उह चीज़ां भी पता लगदीआं ने। सो मैनूं लगदा वी स्टेटस ते हमेशा उह चीज़ नहीं पाउणी जिहदे विच जिद्दां दा तुहाडा मूड होवे, कुछ डिफरेंट अलग भी बस जो मतलब दिखदा उह पा दो, पर हना जिस तरह ना मैम अज दा जमाना है ना, भी कोई किसी नूं देख के छेती खुश नहीं हुंदा हैगा, तो उस अकॉर्डिंग तां जे तुसीं दुख वी होणा तां दुखी दा स्टेटस नहीं पाउणा चाहीदा, नहीं पाउणा चाहीदा, देखण वाला होर मतलब खुश होऊगा वी इह दुखी आ वधिया गल आ, बट तुसीं होणी नहीं चाहीदी। और अर्श सब तों वड्डी गल उह होणी है कि जिहड़ा खुश होऊगा ना तुहाडे दुख ते, जदों तुसीं वेखोगे कि उस बंदे ने सीन कर लिया ते स्टेटस देख लिया, फिर तुसीं होर दुखी होवोगे कि इहने क्यों वेख्या। नहीं मैडम, मेरा हिसाब तो एवं है, देखो जे मेनू कोई बंदा देख दुखी देख के दुखी हो फिर मैं खुशी वाला स्टेटस पाऊंगा, जो देखूंगा फिर मेनू होर खुशी होगी, मेरी खुशी वाला स्टेटस देखे तो मेरी रिएक्शन की होगी।
मैनू इस तरीके ना फिर खुशी होगी बहुत, क्योंकि वो हुंदा ना भी एक जेलस करोना दा काम हो जाता फिर, क्योंकि जिस तरह का हम नवी जनरेशन का हिसाब किताब बच्चों से रहने विचरते हैं गलबात करते हैं बहुत, ये चीज चल रही है। मैं खुद इंस्टाग्राम जो स्टार्ट करिया सी ना उदो मैनू रोज स्टोरी पानी पैंदी क्योंकि पेज पब्लिक सीगा राइटिंग करके, मैं खुद उस चीज तो अक गई जी, मैनू लग गया सी मैं एडिक्ट हो रही हूं, मैं खुद ही छड़ता, मैं क्या नहीं बंद ही कर दो इंस्टा जाया हो जाते सवेर, फिर हौली हौली चीजा समझ आई भी यह सही नहीं है कम, बिना स्टेटस तो भी ठीक है, बिना स्टेटस तो भी ठीक है, सोशल स्टेटस पाना भी हुंदा तां कोई वार एदां दा वधिया स्टेटस पाओ, क्योंकि है ना मेरे नाल इह चीज क्योंकि होई आ, मैं पॉजिटिव थॉट दी फोटो पाई सी रिसेंटली ते मेरी फ्रेंड दा मूड ऑफ सीगा एंड उहने ओह फोटो ते कमेंट कीता थैंक यू, मैं क्या भी क्यों कह रही, मैं सुनन नूं तरस रही सी इस करके मैनूं वधिया लग्गिया, मैं क्या भी किसे ने तां मेरे बारे कहा, सो एदां दा स्टेटस पाओ भी ताकि कोई बंदा दुखी होके उहनूं देख के खुश हो जावे, क्या बात है, पॉजिटिविटी स्प्रेड होवे, बहुत सोहणी गल कही है। सो जे असीं किसी दूजे दी जिंदगी दे विच खुशियां दे राह खोलांगे तां तुहाडे वास्ते पता नहीं किन्ने खुशियां दे दरवाजे जिहड़े आ खुल जांदे ने। हां जी, सो बहुत सोहणी गल ते बहुत वधिया लग्या, अज पहली वार तुहाडी आवाज सुनी ते उम्मीद है कि आने वाले दिनां च हुण असीं तुहाडी आवाज सुनदे रहांगे, तुहाडियां रचनावां कलम दे उपरों जिहड़ियां तुसीं बहुत सोहणे तरीके दे नाल सिरज लैंदे हो उहनां दी सांझ भी पाउंदे रहे हो, सो बहुत बहुत शुक्रिया प्रोग्राम च आउण दे लई, साडे सारयां नाल जुड़न दे लई बहुत बहुत शुक्रिया अर्श। सो नाल ही अर्श जाते जाते थोड़ा मैं एक सुनेहा जरा जरूर पढ़ के सुनाऊंगी। मनप्रीत जी ने पिंड वांदर तो कह रहे कि अर्श लगता तेरे फोन दे विच हनेरी आ गई सी। सो बहुत खूबसूरत विचार जड़े है राणा जहांगीर जी कह रहे, बेलजियम तो बख्शीश जी दुबई तो कह रहे ने, अर्शदीप दे बहुत अच्छे वधिया विचार ते नाल ही मनप्रीत जी वॉल्वर हैम्पटन तो, सो बहुत सारे सुनेहे भी आ रहे ने अर्श ते सांझे करदे रहांगे, तुसी जुड़े रहो साडे नाल, बहुत बहुत शुक्रिया। सो इस वेले हंसा जी प्रोग्राम दे विच आ चुके ने तपा मंडी तो, सो हंसा जी होरां दे नाल पौने आ सांझ, हंसा जी बहुत बहुत स्वागत प्रोग्राम च। नमस्कार, सत श्री अकाल सारे दोस्तों भैन भाइयों जी, नमस्कार सत श्री अकाल, स्वागत हंसा जी, की कहोगे स्टेटस दे बारे, कदे किसे दे स्टेटस नु देख के खुशी मिली होवे, किसे नु दुखी कीता होवे, किसे दे स्टेटस नु देख के आप दुखी होए हो, की कहोगे? नहीं भैने वैसे तो खुशी हूं, वैसे मेरा ना ही हंसा सिंह हंसा खुशी हूं, दुखी तो हूं नहीं, हंसा हमेशा हसते रहते हैं, बिलकुल बिलकुल भेने जी, वैसे भेने जी आप खुश है ना, आप सारी खुशी लगती है, बिलकुल बिलकुल आप खुश सारे खुश ने। अच्छा हंसा जी दसो स्टेटस देख दो फिर तुसी भी सारे। हां भेने मैं भी देखदा हुंदा, एक बार असीं पाया भी सीगा एक बार, वैसे ना अः महीना हो गया मशीन लाई सी नवी अः बाकी सानू सारे दोस्तां ने फोन कर क्या कहते पहली बार कहते बहुत वधिया लग्या इस तरह का स्टेज पाया सीगा, कहते गीत भी बहुत सोहना लाया सीगा। अच्छा जी गीत भेने वो ना अमरिंदर गिल दा सीगा, गल सुन ला दर्जिया वे मेरा कुर्ता सोने सूहा, एक एक ही सीगा जी। वाह जी वाह, क्या बात है हंसा जी, फिर तो मैनूं लगदा खुशियां दुगणियां हो गईआं होणियां क्योंकि अपने कामकार दे नाल जुड़िया होया गीत होवे ते फिर कामकार दा जरिया जो बिल्कुल रब दे बराबर हुंदा है, जिहड़ियां मशीनां ने साडे काम आउंदियां ने साडे रोजगार दा जरिया बणदियां ने, सो बड़ी वधिया गल्ल। हां भैणे जदों जदों इस तरह पाए ना सानूं बहुत दोस्तां ने बहुत ही फोन कीते, बहुत ज्यादा कहिंदे हंसा इक तां इह गल हो गई वी तुसीं इह पहली वार देखिआ। अच्छा इस तरह की फोटो लवाई है नाल, वैसे उदो मैं कैमरे के सामने नहीं होया एक साइड से सीगा, वो जेड़े एक मुंडा एक होर मशीन लगे आया ना उन्हें आपके नाम पा के मेरे नाल फोटो खिंचाई।
मुबारक शुक्रिया जुड़े विचार बहुत बहुत शुक्रिया हर पासे हुंदी है ते सुत्ते उठन सार फोन जदों असीं वेखदे आ ते पहली नजर जिहड़ी आ स्टेटसां ते जांदी आ फिर जिहड़े जिहड़े बंदे साडे नाल कंसर्नड हुंदे ने या जिन्हां दा स्टेटस देखणा सानूं चंगा लगदा उहनूं ते असीं जरूर तवज्जो दे के देखदे आ की कहोगे पहला तो मैं तुहाडे बारे ही गल करूंगा कल तुसीं जिहड़ा लिख के पाता मूड ऑफ ता मैं कहिंदा सौखी होवे इसे पता नहीं की होऊगा नहीं मैं तो चेक कर रही थी ना भी की वाकई स्टेटस जिहड़ा असर करदा है ते वाकई मैं जिहड़ा महसूस किया भी स्टेटस वाकई असर करदा है तुसी दो अल्फाज लिखो जिहड़े भी लोग तुहाडे नाल जुड़े हुए ने जिहड़े भी तुहाडे नाल कंसर्न रखदे ने उह जरूर किसे ना किसे रूप दे विच तुहाडे तक पहुंच करदे ने तुहाडे मन दा हाल जानण दे लई चाहे उह सुनेहे दे जरिए होवे चाहे कॉल दे जरिए होवे ते मैं ए पूरा 100% यकीन नाल कह सकदी आ भी स्टेटस तुहाडी जिंदगी च मैटर करदा पर हां ਨਾਲ ਇਹ ਵੀ ਮੈਟਰ ਕਰਦਾ ਕਿ ਤੁਸੀਂ ਕਿਹੋ ਜਿਹਾ ਸਟੇਟਸ ਪਾਉਣਾ ਤੇ ਕਿਹੋ ਜਿਹਾ ਦੂਜਿਆਂ ਤੱਕ ਪਹੁੰਚਾਉਣਾ ਜੀ ਜੀ ਗਗਨ ਜੀ ਇਸ ਤਰ੍ਹਾਂ ਗੱਲ ਹੈਗੀ ਆ ਵੀ ਸਟੇਟਸ ਪਾਉਣਾ ਕੋਈ ਮਾੜੀ ਗੱਲ ਨਹੀਂ ਪਰ ਉਹਦਾ ਮਤਲਬ ਕਿ ਪਾਉਣ ਦਾ ਜਿਹੜਾ ਢੰਗ ਤਰੀਕਾ ਹੈਗਾ ਉਹ ਅੱਡੋ ਅੱਡੋ ਵੱਖੋ ਵੱਖਰੇ ਹੈਗੇ ਆ ਕਈ ਵਾਰ ਅਸੀਂ ਕਿਤੇ ਜਾ ਰਹੇ ਹੁੰਦੇ ਘਰ ਚੋਂ ਜਾਂ ਸਾਡੇ ਬੱਚਿਆਂ ਦੀਆਂ ਫੋਟੋਆਂ ਹੋ ਗਈਆਂ ਪਰਿਵਾਰਕ ਦੀਆਂ ਹੋ ਗਈਆਂ ਤੇ ਜਾਂ ਜਦੋਂ ਕਿਤੇ ਜਾਂਦੇ ਹੈਗੇ ਤੇ ਅਸੀਂ ਸਟੇਟਸ ਪਾ ਦਿੰਦੇ ਵੀ ਅਸੀਂ ਫਲਾਂ ਦੇ ਥਾਂ ਚੱਲੇ ਹਾਂ ਮੇਰੇ ਹਿਸਾਬ ਨਾਲ ਉਹ ਤੁਹਾਡੀ ਜਿਹੜੀ ਪ੍ਰਾਈਵੇਸੀ ਉਹ ਲੀਕ ਹੁੰਦੀ ਇੱਥੇ ਬਿਲਕੁਲ ਤੁਹਾਡੀ ਜਿਹੜੀ ਪ੍ਰਾਈਵੇਸੀ ਹੈ ਨਾ ਉਹ ਲੀਕ ਹੋ ਜਾਂਦੀ ਹੈਗੀ ਇੱਥੇ ਵੀ ਅੱਜ ਇਹ ਬੰਦਾ ਇੱਥੇ ਪਰਿਵਾਰ ਹੈ ਨਹੀਂ ਗਾ ਘਰੇ ਤੁਹਾਡੇ ਇੱਕ ਪ੍ਰਾਈਵੇਸੀ ਸੀਗੀ ਉਹ ਤੁਹਾਡੀ ਲੀਕ ਹੋ ਗਈ ਇਸ ਕਰਕੇ ਦੀ ਦੂਜੇ ਨੰਬਰ ਦੇ ਉੱਤੇ ਜ਼ਿਆਦਾਤਰ ਆਪਣੀ ਤਕਰੀਬਨ ਨਾ ਸਟੇਟਸ ਵਗੈਰਾ ਸਵੇਰ ਮੌਕੇ ਨੂੰ ਕਈਆਂ ਦੇ ਗੁੱਡ ਮਾਰਨਿੰਗ ਜਾਂ ਧਾਰਮਿਕ ਤਸਵੀਰਾਂ ਦੇ ਨਾਲ ਸ਼ੁਰੂ ਕੀਤੇ ਹੁੰਦੇ ਹੈਗੇ ਆ ਇੱਕ ਵਾਰ ਤਾਂ ਮਤਲਬ ਕਿ ਮੈਡਮ ਜੀ ਮੇਰੇ ਨਾਲ ਵੀ ਇਸ ਤਰ੍ਹਾਂ ਦੀ ਗੱਲ ਹੋਈ ਮੈਂ ਨਾ ਇੱਕ ਦਿਨ ਮੈਂ ਕਿਤੇ ਨਾ ਸਟੇਟਸ ਪਾਤਾ ਇੱਕ ਮੇਰੀ ਆਦਤ ਤਾਂ ਪੜ੍ਹਨ ਲਿਖਣ ਦੀ ਕੋਈ ਕਿਤਾਬਾਂ ਚੋ ਕੋਈ ਆਰਟੀਕਲ ਚੋ ਕੋਈ ਗੱਲ ਮੈਨੂੰ ਨਾ ਚੰਗੀ ਲੱਗੀ ਮੈਂ ਉਹ ਸਟੇਟਸ ਪਾਤਾ ਤੇ ਮੈਨੂੰ ਨਾ ਉਹ ਮੈਡਮ ਜੀ ਉਹਦੇ ਤੇ ਬਹੁਤ ਜ਼ਿਆਦਾ ਕਮੈਂਟ ਆ ਗਏ ਉਸਦੇ ਮਤਲਬ ਕਿ ਵੀ ਆ ਵੀ ਤੂੰ ਇਹ ਕਿਵੇਂ ਲਿਖ ਕੇ ਪਾਇਆ ਉਹ ਮੈਂ ਕਿਤੇ ਲਿਖ ਕੇ ਹਾਂ ਹਾਂ ਦੱਸਦਾ ਨਾ ਜੀ ਮੈਂ ਕਿਉਂਕਿ ਮੈਨੂੰ ਜ਼ਿਆਦਾ ਧਾਰਮਿਕ ਮੈਸੇਜ ਆਉਂਦੇ ਸੀ ਮੈਂ ਉਹਨਾਂ ਤੇ ਨਾ ਕਿੰਤੂ ਪ੍ਰੰਤੂ ਕਰਤਾ ਸੀਗਾ ਵੀ ਯਾਰ ਮੇਰਾ ਟਾਈਮ ਤੇ ਆਪਦਾ ਟਾਈਮ ਨਾ ਖਰਾਬ ਕਰਿਆ ਕਰੋ ਵੀ ਮੈਨੂੰ ਅੱਜ ਮੈਸੇਜ ਨੂੰ ਚੰਗੇ ਲੱਗਦੇ ਵੀ ਅੱਜ ਸੰਗਰਾਂਦ ਅੱਜ ਪੁੰਨਿਆ ਅੱਜ ਮੱਸਿਆ ਅੱਜ ਫਲਾਨੀ ਸਵੇਰ ਹੈਗੀ ਹੈ ਫਲਾਨੀ ਹੈਗੀ ਹੈ ਜੀ ਤੇ ਉਹ ਮੈਂ ਕਿਤੇ ਲਿਖਤੀਆਂ ਦੋ ਲਾਈਨਾਂ ਵੀ ਕੁੱਝ ਲੋਕ ਉਸ ਕਿਰਲੀ ਦੀ ਤਰ੍ਹਾਂ ਹੁੰਦੇ ਨੇ ਜਿਹੜੀ ਸਾਰੀ ਰਾਤ ਕੀੜੇ ਮਕੌੜੇ ਖਾਂਦੀ ਰਹਿੰਦੀ ਆ ਤਾਂ ਸਵੇਰ ਮੌਕੇ ਉਹ ਧਾਰਮਿਕ ਫੋਟੋਆਂ ਪਿੱਛੇ ਲੁਕ ਜਾਂਦੀ ਹੈ ਅੱਛਾ ਮੇਰੇ ਮਗਰ ਪੈ ਗਏ ਵੀ ਤੂੰ ਸਾਡੇ ਤੇ ਕੰਤੂ ਵਰੰਤੂ ਕੀਤਾ ਮੈਂ ਕਿਹਾ ਯਾਰ ਨਹੀਂ ਮੈਂ ਤਾਂ ਮੇਰੀਆਂ ਆਪਦੀਆਂ ਲਾਈਨਾਂ ਨਹੀਂ ਗੀਆਂ ਮੈਂ ਥੱਲੇ ਵੀ ਆਪਦਾ ਨਾਂ ਨੀ ਲਿਖਿਆ ਥੱਲੇ ਮੈਂ ਅਗਿਆਤ ਲਿਖਿਆ ਹੈਗਾ ਵੀ ਮੈਨੂੰ ਨੀ ਪਤਾ ਵੀ ਕਿਸੇ ਨੇ ਲਾਈਨਾਂ ਲਿਖੀਆਂ ਤੇ ਮੈਂ ਪਾਤੀਆਂ ਤੇ ਵੈਸੇ ਇੱਕ ਗੱਲ ਹੈਗੀ ਆ ਜੀ ਮੈਂ ਮੇਰਾ ਖਿਆਲ ਆ ਵੀ ਅੱਜ ਕੱਲ ਸਟੇਟਸ ਇੱਕ ਕਿਹੋ ਜਿਹੀ ਹਥਿਆਰ ਬਣ ਗਿਆ ਜੇ ਅਗਰ ਕਿਸੇ ਨੂੰ ਤੁਸੀਂ ਕੋਈ ਮੂੰਹ ਤੇ ਗੱਲ ਨਹੀਂ ਕਹਿ ਸਕਦੇ ਤੇ ਦੋ ਲਾਈਨਾਂ ਲਿਖ ਕੇ ਪਾ ਦੋ ਤੇ ਜਿਹੜਾ ਤੁਹਾਡੇ ਨਾਲ ਕੋਈ ਮਨ ਮਟਾਪ ਵਾਲਾ ਬੰਦਾ ਉਸੇ ਟਾਈਮ ਹੀ ਉਹ ਕਹਿ ਦਿੰਦਾ ਲੈ ਵੀ ਇਹਨੇ ਮੇਰੇ ਪ੍ਰਤੀ ਲਿਖਿਆ ਹਾਂ ਔਰ ਨਾਲ ਦੀ ਨਾਲ ਰਿਪਲਾਈ ਵੀ ਲੱਗ ਜਾਂਦਾ ਅਗਲੇ ਦੇ ਸਟੇਟਸ ਤੇ ਨਹੀਂ ਰਿਪਲਾਈ ਵੀ ਲੱਗ ਜਾਂਦਾ ਔਰ ਨੰਬਰ ਦੋ ਤੇ ਗਗਨ ਜੀ ਇੱਕ ਗੱਲ ਹੋਰ ਵੀ ਹੈਗੀ ਆ ਕਈ ਬਹੁਤ ਤਰ੍ਹਾਂ ਦੇ ਚਲਾਕ ਲੋਕ ਹੈਗੇ ਆ ਵਟਸਐਪ ਦੇ ਵਿੱਚ ਇਹੋ ਜਿਹੀਆਂ ਸੈਟਿੰਗਾਂ ਹੈਗੀਆਂ ਤੁਸੀਂ ਉਹਦਾ ਮੈਸੇਜ ਸੀਨ ਕਰ ਲਓਗੇ ਪਰ ਤੁਹਾਨੂੰ ਉਹ ਸੀਨ ਨਹੀਂ ਹੋਊਗਾ
ਆ ਵੀ ਗੱਲ ਤੁਹਾਡੀ ਬਿਲਕੁਲ ਸਹੀ ਹੈ ਸੁਖਮੰਦਰ ਜੀ, ਕਿਉਂਕਿ ਮੈਂ ਕਈ ਵਾਰ ਨਾ ਇਹ ਚੀਜ਼ ਨੋਟਿਸ ਵੀ ਕੀਤੀ ਹੈ ਤੇ ਬਾਅਦ ਦੇ ਵਿੱਚ ਫਿਰ ਆਪਾਂ ਉਹ ਜਗ੍ਹਾ ਵੀ ਲੱਭ ਲਈ ਵੀ ਜਿੱਥੇ ਜਾ ਕੇ ਸੈਟਿੰਗ ਕੀਤੀ ਜਾ ਸਕਦੀ ਹੈ। ਸੋ ਹੈਰਾਨੀ ਹੁੰਦੀ ਸੀ ਵੀ ਸਟੇਟਸ ਬੰਦੇ ਦਾ ਸ਼ੋਅ ਨਹੀਂ ਹੋ ਰਿਹਾ ਕਿ ਇਹਨੇ ਵੇਖ ਲਿਆ, ਪਰ ਮੈਸੇਜ ਆਉਂਦਾ ਕਿ ਜੀ ਬਹੁਤ ਸੋਹਣੀਆਂ ਲਾਈਨਾਂ ਤੁਸੀਂ ਲਾਈਆਂ ਜਾਂ ਬਹੁਤ ਸੋਹਣੇ ਦ੍ਰਿਸ਼ ਨੇ, ਬਹੁਤ ਸੋਹਣੇ ਸੀਨ ਨੇ ਜਿਹੜੇ ਤੁਸੀਂ ਫੋਟੋਆਂ 'ਚ ਲਾਏ ਨੇ, ਤੇ ਉਦੋਂ ਹੈਰਾਨੀ ਹੁੰਦੀ ਸੀ ਵੀ ਇਹ ਕਿੱਦਾਂ ਪੋਸੀਬਲ ਹੈ ਕਿ ਇਹਨੇ ਵੇਖਿਆ ਨਹੀਂ ਹੈ ਪਰ ਇਹਦੇ ਕੋਲ ਪਹੁੰਚਿਆ ਕਿਵੇਂ। ਸੋ ਵਾਕਈ ਗੱਲ ਤੁਹਾਡੀ ਸਹੀ ਹੈ ਕਿ ਇਹਦੇ ਵਿੱਚ ਵੀ ਲੁਕੀਆਂ ਹੋਈਆਂ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਜਿਨ੍ਹਾਂ ਨੂੰ ਜਾਣਨਾ ਜ਼ਰੂਰੀ ਹੈ। ਹਾਂ, ਬਾਕੀ ਨੰਬਰ 2 ਦੇ ਉੱਤੇ ਇਹ ਗੱਲ ਹੈਗੀ ਆ ਜੀ, ਤਕਰੀਬਨ ਅਸੀਂ ਜਦੋਂ ਕੋਈ ਸਟੇਟਸ ਪਾਉਂਦੇ ਆ ਨਾ ਜੀ, ਉਦੋਂ ਸਾਨੂੰ ਇਹ ਹੁੰਦਾ ਵੀ ਕਿੰਨੇ ਬੰਦਿਆਂ ਨੇ ਸਾਨੂੰ ਦੇਖ ਲਿਆ ਸਟੇਟਸ ਨੂੰ ਤੇ ਕਿੰਨੇ ਬੰਦਿਆਂ ਦੇ ਸਾਨੂੰ ਉਹਦੇ ਤੇ ਕਮੈਂਟ ਆਏ ਹੈਗੇ ਆ। ਜੇ ਕਿਸੇ ਨੇ ਆਲੋਚਨਾ ਕਰਤੀ, ਖਾਸ ਕਰਕੇ ਮੈਂ ਜ਼ਿਆਦਾ ਧਾਰਮਿਕ ਖਿਆਲਾਂ ਦਾ ਬੰਦਾ ਨਹੀਂ ਹੈਗਾ, ਮੈਂ ਤਾਂ ਕੋਈ ਦੂਜੀਆਂ ਮਤਲਬ ਕਿ ਵੱਖਰੀ ਸੋਚ ਹੈਗੀ ਉਹਦਾ ਕੋਈ ਸਟੇਟਸ ਪਾਉਣਾ ਹੈਗਾ, ਮੈਨੂੰ ਕੋਈ ਨਾ ਕੋਈ ਮੇਰੀ ਆਲੋਚਨਾ ਵੀ ਕਰਦਾ ਹੈਗਾ ਤੇ ਮੈਂ ਉਹਦੀ ਆਲੋਚਨਾ ਨੂੰ ਸਵੀਕਾਰ ਕਰਦਾ ਹੈਗਾ। ਬਿਲਕੁਲ ਵੀ ਹਾਂ ਵੀਰੇ, ਮੇਰੇ ਨਾਲ ਤੂੰ ਇਸ ਗੱਲ ਦੇ ਉੱਤੇ ਜਿਵੇਂ ਮਰਜ਼ੀ ਇਹ ਵਿਚਾਰ ਸਾਂਝੇ ਕਰ ਸਕਦਾ ਹੈਗਾ ਬਿਨਾਂ ਗਾਲੀ ਗਲੋਚ ਤੋਂ। ਤੇ ਕਈ ਵਾਰ ਜਦੋਂ ਤੁਸੀਂ ਆਪਾਂ ਲਿਖ ਕੇ ਪਾ ਦਿੰਦੇ ਹਾਂ ਨਾ ਵੀ ਆਹ ਚੀਜ਼ ਇਸ ਤਰ੍ਹਾਂ ਹੈਗੀ ਆ, ਤਾਂ 99% ਸਾਡੀ ਇਹ ਉਮੀਦ ਹੁੰਦੀ ਹੈਗੀ ਆ ਕਿ ਜਿਹੜਾ ਇਹਦੇ ਵੱਲੋਂ ਕਮੈਂਟ ਆਵੇ ਉਹ ਮੇਰੀ ਸੋਚ ਦੇ ਮੁਤਾਬਕ ਹੋਵੇ, ਨਾ ਕਿ ਮੇਰੀ ਆਲੋਚਨਾ ਹੋਵੇ। ਬਿਲਕੁਲ ਬਿਲਕੁਲ, ਮੈਂ ਇਹ ਸੀ ਨੂੰ ਸਮਝਦਾ ਹੈ ਜਿੰਨਾ ਚੱਕ ਤੁਹਾਡੀ ਆਲੋਚਨਾ ਨਹੀਂ ਹੋਊਗੀ ਤੁਹਾਡੀ ਜ਼ਿੰਦਗੀ 'ਚ, ਤੁਹਾਡੀ ਲੇਖਣੀ 'ਚ, ਤੁਹਾਡੇ ਰਹਿਣ ਸਹਿਣ ਦੇ ਵਿੱਚ ਨਿਖਾਰ ਨਹੀਂ ਆਊਗਾ। ਬਿਲਕੁਲ, ਸੋ ਆਲੋਚਨਾ ਜਿਹੜੀ ਹੈ ਹਮੇਸ਼ਾ ਸਾਨੂੰ ਬਿਹਤਰ ਬਣਾਉਂਦੀ ਹੈ, ਆਪਣੀਆਂ ਕਮੀਆਂ ਨੂੰ ਦੂਰ ਕਰਨ ਦਾ ਰਾਹ ਜਿਹੜਾ ਉਹ ਦਿਖਾਉਂਦੀ ਹੈ। ਸੋ ਕਿੰਨੇ ਵੀ ਉਲਝੇ ਕਿਉਂ ਨਾ ਹੋਣ, ਜੇ ਤੁਸੀਂ ਆਲੋਚਨਾ ਸਵੀਕਾਰ ਕਰਨੀ ਸਿੱਖ ਲਈ ਤਾਂ ਤੁਸੀਂ ਸਾਰੇ ਰਾਹਾਂ ਨੂੰ ਸਾਫ਼ ਕਰਦੇ ਹੋਏ ਮੰਜ਼ਿਲ ਦੇ ਵੱਲ ਅੱਗੇ ਵੱਧ ਸਕਦੇ ਜੀ। ਅਖੀਰ ਵਿੱਚ ਮੈਂ ਤੇ ਇਹੀ ਕਹੂੰਗਾ ਵੀ ਜੇ ਅਗਰ ਤੁਸੀਂ ਕੋਈ ਸਟੇਟਸ ਪਾਉਣਾ ਹੈਗਾ, ਕੋਈ ਮਤਲਬ ਕਿ ਕੋਈ ਗਿਆਨਵਾਨ ਹੋਵੇ ਜਾਂ ਕਿਸੇ ਦੇ ਕੰਮ ਆਉਂਦਾ ਹੋਵੇ ਜਾਂ ਕੋਈ ਸੁਨੇਹਾ ਲੱਗਦਾ ਹੋਵੇ, ਉਸ ਹਿਸਾਬ ਨਾਲ ਕਿ ਹੋਣਾ ਚਾਹੀਦਾ, ਨਾ ਕਿ ਕਿਸੇ ਦਾ ਕੋਈ ਟਾਈਮ ਖਰਾਬ ਹੋਵੇ। ਬਾਕੀ ਜਿਹੜਾ ਤੁਸੀਂ ਸਵਾਲ ਪਾਇਆ ਸੀਗਾ ਉਹਦਾ ਆਨਸਰ ਵੀ ਜ਼ਰੂਰ ਲਿਓ, ਕਿਸੇ ਦਿਨ ਆਪਾਂ ਉਹਦੇ ਤੇ ਵਿਸ਼ਾ ਰੱਖ ਕੇ ਗੱਲ ਕਰਾਂਗੇ। ਬਹੁਤ ਮਟੀਰੀਅਲ ਆ ਉਹਦੇ ਬਾਰੇ, ਮੇਰੇ ਕੋਲੇ ਆਨਸਰ ਬਿਲਕੁਲ ਦਰੁਸਤ ਔਰ ਸਹੀ ਪਹੁੰਚ ਗਏ ਨੇ, ਥੋੜੇ ਜਿਹੇ ਗੜਬੜ ਵਾਲੇ ਆ, ਥੋੜੇ ਜਿਹੇ ਚਿੱਠੀਆਂ ਵੱਲ ਨੂੰ ਤੁਰ ਪਏ ਆ, ਪਰ ਚਿੱਠੀਆਂ ਨਹੀਂ ਹੈਗੀਆਂ, ਪਰ ਕਈਆਂ ਦੇ ਸਹੀ ਵੀ ਆ ਗਏ ਆ, ਤੇ ਜ਼ਰੂਰ ਆਪਾਂ ਸਾਂਝ ਪਾਵਾਂਗੇ ਉਹਨਾਂ ਆਨਸਰਾਂ ਦੀ ਵੀ। ਸੋ ਸੁਖਮੰਦਰ ਜੀ, ਇਹ ਵੀ ਇੱਕ ਸਵਾਲ ਜਿਹੜਾ ਸਾਡੇ ਨਾਲ ਚੱਲੂਗਾ, ਤੇ ਅਖੀਰ ਦੇ ਵਿੱਚ ਮੇਰੀ ਕੋਸ਼ਿਸ਼ ਰਹੂਗੀ ਕਿ ਮੈਂ ਜਵਾਬ ਜਿਹੜੇ ਸਾਰਿਆਂ ਦੇ ਸਾਂਝੇ ਕਰਾਂ। ਸੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਦੀ ਸਾਂਝ ਪਾ ਕੇ, ਸੋਹਣੀਆਂ ਗੱਲਾਂ ਤੁਸੀਂ ਕੀਤੀਆਂ ਨੇ, ਬਹੁਤ ਬਹੁਤ ਸ਼ੁਕਰੀਆ। ਸੋ ਸੁਰਜੀਤ ਜੀ ਬਹਿਰੀਨ ਤੋਂ ਜੁੜੇ ਨੇ, ਤੇ ਨਾਲ ਹੀ ਉਹਨੂੰ ਮੇਰੇ ਵੀ ਇੱਕ ਜ਼ਹਿਨ 'ਚ ਗੱਲ ਆ ਰਹੀ ਹੈ ਜਿਹੜੀ ਮੈਨੂੰ ਲੱਗਦਾ ਮੈਂ ਜ਼ਰੂਰ ਇੱਥੇ ਸਾਂਝੀ ਜ਼ਰੂਰ ਕਰਾਂ। ਸੋ ਜਿੱਦਾਂ ਮੇਰੇ ਕੋਲ ਤੁਹਾਡੇ ਵੱਲੋਂ ਬਹੁਤ ਸਾਰੀਆਂ ਫੋਟੋਜ਼ ਭੇਜੀਆਂ ਜਾਂਦੀਆਂ ਨੇ ਅਤੇ ਮੈਂ ਸਟੇਟਸ 'ਤੇ ਅਪਲੋਡ ਕਰਦੀ ਹਾਂ, ਕੋਈ ਬਹਿਰੀਨ ਦੀ ਹੁੰਦੀ ਹੈ, ਕੋਈ ਕੈਨੇਡਾ ਦੀ ਹੁੰਦੀ ਹੈ, ਕੋਈ ਅਮੈਰੀਕਾ ਦੀ ਹੁੰਦੀ ਹੈ, ਕੋਈ ਬੈਲਜੀਅਮ ਦੀ ਹੁੰਦੀ ਹੈ, ਅਤੇ ਮੈਂ ਸਟੇਟਸ ਲਗਾਉਂਦੀ ਹਾਂ, ਅਤੇ ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਬਹੁਤ ਸਾਰੇ ਮੇਰੇ ਸਰਕਲ ਦੇ ਲੋਕ ਅਜਿਹੇ ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਅੱਜ ਕੱਲ੍ਹ ਮੈਂ ਜਿਹੜਾ ਘੁੰਮਣ ਫਿਰਨ ਦਾ ਜਿਹੜਾ ਕੰਮ ਸ਼ੁਰੂ ਕਰਤਾ, ਸੋ ਬਲੌਗਰ ਬਲੌਗਰ ਬਣ ਗਈ ਹਾਂ, ਅਤੇ ਸਾਰੇ ਲੋਕਾਂ ਨੂੰ ਮੇਰੀਆਂ ਵੀਡੀਓਜ਼ ਦਾ ਇੰਤਜ਼ਾਰ ਸੀ ਵੀ ਸ਼ਾਇਦ ਮੈਂ ਕੈਨੇਡਾ ਅਮੈਰੀਕਾ ਘੁੰਮਦੀ ਫਿਰਦੀ ਹਾਂ, ਅਤੇ ਬਾਅਦ ਦੇ ਵਿੱਚ ਜਦੋਂ ਗੱਲ ਹੋਈ ਤਾਂ ਮੈਨੂੰ ਵੀ ਹੈਰਾਨੀ ਹੋਈ ਕਿ ਮੇਰਾ ਸਟੇਟਸ ਜਿਹੜਾ, ਮੈਂ ਚਾਹੇ ਵਿਦੇਸ਼ ਨਹੀਂ ਗਈ ਹਾਂ ਪਰ ਮੇਰਾ ਸਟੇਟਸ ਮੈਨੂੰ ਲੋਕਾਂ ਦੇ ਦਿਮਾਗ ਦੇ ਵਿੱਚ, ਮਨਾਂ ਦੇ ਵਿੱਚ ਘੁੰਮਾ ਰਿਹਾ। ਸੋ ਇਹ ਵੀ ਜਿਹੜਾ ਕਈ ਵਾਰ ਘਟਨਾਵਾਂ ਦੇ ਰੂਪ ਦੇ ਵਿੱਚ ਵਾਪਰ ਜਾਂਦਾ, ਤੁਸੀਂ ਨਹੀਂ ਵੀ ਜਾਂਦੇ ਕਿਤੇ ਫੋਟੋਆਂ ਪਾ ਦਿਓ ਅਤੇ ਲਿਖ ਦਿਓ ਵੀ ਮਸਤ ਜਰਨੀ, ਅਤੇ ਲੋਕ ਸਮਝ ਲੈਣਗੇ ਕਿ ਤੁਸੀਂ ਵਿਦੇਸ਼ ਪਹੁੰਚ ਗਏ ਹੋ। ਸੋ ਜੇ ਤੁਸੀਂ ਕਿਸੇ ਨੂੰ ਦਿਖਾਉਣਾ ਚਾਹੁੰਦੇ ਹੋ, ਸੋ ਫਿਲਹਾਲ ਮੈਨੂੰ ਇਹ ਜ਼ਰੂਰਤ ਨਹੀਂ ਹੈ, ਪਰ ਹਾਂ ਤੁਹਾਡੀਆਂ ਫੋਟੋਆਂ ਦੇ ਨਾਲ ਮੈਂ ਵਿਦੇਸ਼ ਜ਼ਰੂਰ ਘੁੰਮਦੀ ਹਾਂ। ਫਿਲਹਾਲ ਸੁਰਜੀਤ ਜੀ ਸਾਡੇ ਨਾਲ ਜੁੜ ਗਏ ਨੇ ਬਹਿਰੀਨ ਤੋਂ, ਆਓ ਚੱਲਦੇ ਹਾਂ ਸੁਰਜੀਤ ਜੀ ਹੋਰਾਂ ਵੱਲ, ਜਾਣਦੇ ਹਾਂ ਸਟੇਟਸ ਦੇ ਬਾਰੇ ਕੀ ਵਿਚਾਰ ਨੇ, ਕਿਉਂਕਿ ਇਹ ਵਿਸ਼ਾ ਜਿਹੜਾ ਨਾ ਸਾਡੇ ਤੱਕ ਪਹੁੰਚਾਉਣ ਦਾ ਸਭ ਤੋਂ ਵੱਡਾ ਰੋਲ ਅਦਾ ਕੀਤਾ ਸੁਰਜੀਤ ਜੀ ਹੋਰਾਂ ਨੇ, ਕਿਉਂਕਿ ਸੁਰਜੀਤ ਜੀ ਨੇ ਹੀ ਆਪਣੇ ਪਹਿਲਾਂ ਇੱਕ ਦਿਨ ਪ੍ਰੋਗਰਾਮ ਦੇ ਵਿੱਚ ਕਿਹਾ ਸੀ ਕਿ ਇਸ ਜਿਹੜਾ ਵਿਸ਼ਾ ਲੈ ਕੇ ਆਏ ਅਤੇ ਆਪਾਂ ਇਹ ਰੱਖਿਆ, ਅਤੇ ਅੱਜ ਵਾਕਈ ਸੋਹਣੀ ਪ੍ਰਤੀਕਿਰਿਆ ਮਿਲ ਰਹੀ ਹੈ, ਅਤੇ ਆਓ ਹੁਣ ਸੁਰਜੀਤ ਜੀ ਦੀ ਪ੍ਰਤੀਕਿਰਿਆ ਜਿਹੜੀ ਉਹ ਵੀ ਜਾਣਦੇ। ਸੋ ਸੁਰਜੀਤ ਜੀ ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ। ਗਗਨ ਜੀ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਸੁਰਜੀਤ ਜੀ, ਸਵਾਗਤ ਪ੍ਰੋਗਰਾਮ 'ਚ, ਅਤੇ ਫਿਰ ਕੀ ਕਹੋਗੇ ਸਟੇਟਸ ਦੇ ਬਾਰੇ, ਕਿਉਂਕਿ ਮੈਂ ਤਾਂ ਜਿੱਦੇ ਤੁਹਾਡੇ ਤੋਂ ਇਹ ਵਿਸ਼ਾ ਸੁਣਿਆ ਉਦੋਂ ਮੂਡ ਆਫ ਲਾਤਾ ਸੀ, ਅਤੇ ਮੈਨੂੰ ਤਾਂ ਬੜੀ ਵਧੀਆ ਰਿਪਲਾਈਜ਼ ਮਿਲੀਆਂ। ਮਤਲਬ ਮੈਂ ਨਾ ਹੈਰਾਨ ਗਈ ਆ ਸਾਡੇ ਪੰਜਾਬੀਆਂ ਤੋਂ, ਮਤਲਬ ਸਟੇਟਸ ਦਾ ਮਤਲਬ ਕੀ ਆ, ਤੁਹਾਡੀ ਸੋਚ ਜੀ, ਤੁਹਾਡੇ ਅੰਦਰ ਕੀ ਹਾਵ ਭਾਵ ਚੱਲ ਰਿਹਾ, ਤੁਹਾਡੀ ਸੋਚ ਕੀ ਆ। ਮੈਂ ਹੈਰਾਨਗੀ ਰਹਿੰਦਾ ਆ ਜਦੋਂ ਸਟੇਟਸ ਦੇਖਦਾ ਆ ਕਿ 10 ਮਿੰਟ ਪਹਿਲਾਂ ਸਟੇਟਸ ਹੋਰ ਹੁੰਦਾ, ਤੇ ਅੱਧੇ ਘੰਟੇ ਬਾਅਦ ਸਟੇਟਸ ਹੋਰ ਹੋ ਜਾਂਦਾ, ਤੇ ਹੋਰ ਤੋਂ ਹੋਰ, ਪਤਾ ਨੀ ਦਿਨ ਦੇ ਵਿੱਚ ਕਿੰਨੀ ਕੁ ਵਾਰ ਅਸੀਂ ਆਪਣੇ ਵਿਚਾਰ ਬਦਲਦੇ। ਬਿਲਕੁਲ ਬਿਲਕੁਲ, ਜਦੋਂ ਤੁਹਾਡੀ ਸੋਚ, ਤੁਹਾਡਾ ਜਿਹੜੇ ਜਿਹੜਾ ਵਿਚਾਰ ਹੁੰਦਾ ਹੈ ਨਾ ਬੰਦੇ ਦਾ, ਉਹ ਇੱਕ ਹੋਣਾ ਚਾਹੀਦਾ।
ਜਦੋਂ ਤੁਹਾਡੇ ਵਿਚਾਰ ਬਦਲਦੇ ਆ ਤਾਂ ਤੁਹਾਡੀ ਪਰਸਨੈਲਿਟੀ ਤੇ ਪਤਾ ਲੱਗਦਾ ਤੇ ਤੁਸੀਂ ਕਿਸ ਕਦਰ ਦੇ ਕਿਸ ਕੈਟਾਗਰੀ ਦੇ ਬੰਦੇ ਹੋ। ਬਿਲਕੁਲ ਗੁੱਸਾ ਇਹ ਗੁੱਸਾ ਕਰਨ ਵਾਲੀ ਗੱਲ ਨਹੀਂ, ਯਾਨੀ ਕਿ ਸਾਡੀ ਨਾ ਮਾਨਸਿਕਤਾ ਪਤਾ ਲੱਗਦਾ। ਹੁਣ ਦੇਖੋ ਜਿੱਦਾਂ ਭਾਜੀ ਉਹਨਾਂ ਨੇ ਪਹਿਲਾਂ ਗੱਲ ਕਹੀ ਆ ਕਿ ਦੇਖੋ ਤੁਹਾਡੀ ਸੋਚ ਧਾਰਮਿਕ ਵੀ ਹੋ ਸਕਦੀ ਆ, ਤੁਹਾਡੀ ਸੋਚ ਸੈਕੂਲਰ ਵੀ ਹੋ ਸਕਦੀ ਆ, ਤੁਹਾਡੀ ਸੋਚ ਇੱਕ ਅਲੱਗ ਹਰ ਤਰ੍ਹਾਂ ਦੀ ਆਪੋ ਆਪਣੀ ਸੋਚ ਹੋ ਸਕਦੀ ਹੈ, ਮਗਰ ਉਹ ਇੱਕ ਤਾਂ ਹੋਣੀ ਚਾਹੀਦੀ ਆ। ਬਿਲਕੁਲ, ਮਤਲਬ ਅੱਜ ਅਸੀਂ ਹੁਣ ਸਾਡਾ ਸਿਸਟਮ ਏਦਾਂ ਦਾ ਹੈ ਨਾ, ਬਹੁਤਿਆਂ ਦਾ ਸਟੇਟ ਗੁਰਬਾਣੀ ਦੀ ਪਾ ਦੇਣੇ ਆ, ਮਾਤਾ ਦਾ ਪਾ ਦੇਣਾ, ਪੀਰਾਂ ਦਾ ਪਾ ਦੇਣਾ, ਜਾਣੀ ਕੋਈ ਦਿਨ ਦੇ ਹਿਸਾਬ ਦੇ ਨਾਲ ਪੱਕਾ ਫਿਕਸ ਇਹ ਕਰੇ, ਮਗਰ ਉਹ ਅਸੀਂ ਉਸ ਚੀਜ਼ ਦੇ ਅਸੀਂ ਧਾਰ ਨਹੀਂ ਹੁੰਦੇ, ਉਦਾਂ ਦੀ ਸਾਡੀ ਸੋਚ ਹੁੰਦੀ ਹੈ। ਬਿਲਕੁਲ, ਜੋ ਅਸੀਂ ਪਾਉਂਦੇ ਹਾਂ ਵੀ ਸਾਡੀ ਅਸੀਂ ਉਸਦੇ ਨੇੜੇ ਤੇੜੇ ਹੁੰਦੇ ਹਾਂ ਉਸ ਸੋਚ ਦੇ, ਫਿਰ ਕਦੇ ਅਸੀਂ ਇਸ ਤਰ੍ਹਾਂ ਦੇ ਵਿਚਾਰ ਕਦੇ ਨਹੀਂ ਪਾਉਂਦੇ। ਉਹ ਬੇਫਸੂਲੇ ਜੇ ਗਾਣੇ, ਫੇਫਜੂਲੀ ਗੱਲਾਂ ਜਿਨ੍ਹਾਂ ਦਾ ਕੋਈ ਸਾਡੀ ਜ਼ਿੰਦਗੀ ਦਾ ਕੋਈ ਮਸਲਾ ਨਹੀਂ, ਨਾ ਅਸੀਂ ਉਸ ਤਰ੍ਹਾਂ ਦੀ ਧਾਰਨੀ ਹੈ। ਮਤਲਬ ਜੇ ਕੋਈ ਧਾਰਮਿਕ ਵਿਅਕਤੀ ਪਾਉਂਦਾ ਆ ਤਾਂ ਉਹਦਾ ਉਹਦਾ ਕੰਮ ਹੀ ਧਾਰਮਿਕ ਵਾ ਨਾ, ਉਹਦੇ ਵਿਚਾਰ ਵੀ ਉਦਾਂ ਦੇ ਹੁੰਦੇ ਆ, ਉਹਨੇ ਪ੍ਰਸਾਰਾ ਵੀ ਉਸ ਤਰ੍ਹਾਂ ਦਾ ਕਰਨਾ ਹੈ, ਉਹਨੂੰ ਸੋਚ ਵੀ ਉਦਾਂ ਦੀ ਉਹਨੇ ਕਰਨਾ ਹੈ, ਤੇ ਉਹ ਵਧੀਆ ਲੱਗਦਾ ਕਿ ਯਾਰ ਉਹ ਧਾਰਮਿਕ। ਅਸੀਂ ਉਸ ਚੀਜ਼ ਦੇ ਧਾਰਨੀ ਵੀ ਨਹੀਂ, ਮਗਰ ਅਸੀਂ ਉਹ ਆਪਣਾ ਆਪ ਨੂੰ ਏਦਾਂ ਕਰਦੇ ਕਿ ਅਸੀਂ ਤਾਂ ਬਹੁਤ ਧਾਰਮਿਕ ਵਾ, ਜੇ ਸਾਡਾ ਸਟੇਟਸ ਪਾਉਣ ਦੇ ਨਾਲ ਸਾਡਾ ਯਾਨੀ ਕਿ ਕੰਮ ਮੁੱਕ ਗਿਆ, ਸਾਡੀ ਸੋਚ ਉੱਥੇ ਤੱਕ ਰਹਿ ਵੀ ਹਾਂ। ਮਤਲਬ ਵਿਚਾਰ ਤਾਂ ਤੁਹਾਡੇ ਅੰਦਰ ਆਉਣੇ ਚਾਹੀਦੇ ਕਿ ਅਸੀਂ ਏਦਾਂ ਨਹੀਂ ਹੈ, ਕਦੇ ਆਪਣੇ ਅਸੀਂ ਝਟਕਾ ਤਾਂ ਦੇਖ ਆਪਣੇ ਆਪ ਨੂੰ ਵੇਖੀਏ ਕਿ ਜਿਹੜੇ ਅਸੀਂ ਸਟੇਟਸ ਪਾਉਂਦੇ ਕਿ ਸਾਡੀ ਸੋਚ ਇਹੀ ਹੈ। ਬਿਲਕੁਲ, ਅਸੀਂ ਉਸ ਤੋਂ ਉਸ ਸੋਚ ਦੇ ਧਾਰਨੀ ਹੈਗੇ ਹਾਂ। ਸੋਚ ਕੀ ਹੁੰਦੀ ਹੈ ਨਾ, ਜਿੱਦਾਂ ਮਤਲਬ ਜੇ ਕੋਈ ਧਾਰਮਿਕ ਵਿਅਕਤੀ ਆ ਤਾਂ ਉਹਦੀ ਸੋਚ ਧਾਰਮਿਕ ਹੀ ਹੁੰਦੀ ਆ, ਉਹ ਫਿਰ ਉਹ ਬਦਲਦੀ ਨਹੀਂ ਹੈਗੀ ਨਾ, ਉਹਦੀ ਸੋਚ ਉਦਾਂ ਦੀ ਰਹਿਣੀ ਹੈ ਧਾਰਮਿਕ। ਜੇ ਕੋਈ ਨਾਸਤਿਕ ਵਾ ਤਾਂ ਉਹਦੀ ਸੋਚ ਨਾਸਤਿਕ ਹੀ ਹੈ, ਬਿਲਕੁਲ, ਫਿਰ ਉਹ ਧਾਰਮਿਕ ਨਹੀਂ ਹੁੰਦਾ, ਉਹ ਵਿੱਚ ਵਿਚਾਲੇ ਦੀ। ਯਾਨੀ ਸਾਨੂੰ ਇਹ ਚੀਜ਼ ਸਿੱਖਣੀ ਸਮਝਣੀ ਚਾਹੀਦੀ ਆ ਕਿ ਅਸੀਂ ਕਈ ਦਫ਼ਾ ਸਟੇਟਸ ਆ ਸਾਡੀ ਸੋਚ ਵਾ, ਉਹ ਸਾਡੀ ਸਮਝ ਵਾ, ਉਸਤੋਂ ਜਿਹੜੇ ਵਧੀਆ ਇਨਸਾਨ ਵਾ ਨਾ, ਜੋ ਵਧੀਆ ਲੇਖਕ ਵਾ ਜਾਂ ਵਧੀਆ ਲੋਕ ਵਾ, ਉਹਨਾਂ ਦੀ ਪਹਿਚਾਣ ਹੀ ਇਹ ਆ। ਜੇ ਅਖਬਾਰ ਦੀ ਪਹਿਚਾਣ ਕਿੱਥੋਂ ਦੇ ਆ, ਜੇ ਹੁਣ ਕਿਸੇ ਨੂੰ ਬਹੁਤੇ ਬੰਦੇ ਨੂੰ ਪੁੱਛੋ ਵੀ ਅਖਬਾਰ ਤੁਸੀਂ ਅਖਬਾਰ ਦੀ ਕਿੱਥੇ ਤੇ ਪਹਿਚਾਣ ਹੁੰਦੀ ਹੈ, ਅਖਬਾਰ ਉਹ ਸੰਪਾਦਕੀ ਹੈ, ਉਹ ਪੜਿਆ ਜਾਂਦਾ, ਅਖਬਾਰ ਦੀ ਜਾਨ ਉਹ ਆ, ਨਾ ਕਿ ਅਖਬਾਰ ਦੇ ਬਾਕੀ ਪੇਜ ਵਾ ਉਹ ਵਾ। ਜੇ ਅਖਬਾਰ ਜਾਣਿਆ ਜਾਂਦਾ ਤਾਂ ਉਹਦੇ ਸੰਪਾਦਕੀ ਜਾਂ ਉਹਦੇ ਆਰਟੀਕਲ ਤੋਂ ਆ ਜਿਹੜੇ ਉਹਦੇ ਵਿੱਚ ਲੱਗਦੇ ਆ, ਉਹਦੇ ਉਹ ਕਿਹੜੇ ਕਿਹੜੇ ਕੌਣ ਆਰਟੀਕਲ ਲਗਾ ਰਿਹਾ, ਜਾਂ ਬਾਕੀ ਖਬਰਾਂ ਤਾਂ ਸੇਮ ਹੀ ਆ। ਬਿਲਕੁਲ, ਮਤਲਬ ਬਾਕੀ ਤਾਂ ਸਾਰੇ ਅਖਬਾਰਾਂ ਚ ਉਹੀ ਖਬਰ, ਮਗਰ ਜਿਹੜੀ ਸੋਚ ਵਾ ਉਹ ਸੰਪਾਦਕ, ਅਖਬਾਰ ਦੀ ਜਿਹੜੀ ਸੋਚ ਆ ਉਹ ਸੰਪਾਦਕੀ। ਇਸੇ ਤਰ੍ਹਾਂ ਸਾਡੀ ਜਿਹੜੀ ਸੋਚ ਵਾ, ਅਸੀਂ ਜੇ ਅਸੀਂ ਕੁਛ ਪਾਉਂਦੇ ਹਾਂ ਜਾਂ ਕਰਦੇ ਹਾਂ ਤਾਂ ਸਾਡੀ ਉਹ ਇੱਕ ਸੋਚ ਵਾ, ਸਾਡੀ ਉਹ ਸਮਝ ਵਾ, ਅਸੀਂ ਇਸ ਚੀਜ਼ ਨੂੰ ਸਮਝ ਹੀ ਨਹੀਂ ਸਕਦੇ ਕਿ ਸਾਡਾ ਸਾਡੀ ਸਮਝ, ਅਸੀਂ ਆਪਾਂ ਉੱਥੇ ਕਰਦੇ ਕੀ ਹਾਂ, ਬੇਬਸੂ ਚੀਜ਼ਾਂ ਅਸੀਂ ਪਾਉਂਦੇ ਹਾਂ ਸਟੇਟਸ ਤੇ, ਸਾਨੂੰ ਨਹੀਂ ਪਤਾ ਹੁੰਦਾ ਕਿ ਇਹ ਚੀਜ਼ਾਂ ਹੈ ਕੀ ਹੈ, ਇਹ ਚੀਜ਼ਾਂ ਦੀ ਅਹਿਮੀਅਤ ਕੀ ਹੈ, ਜੋ ਸਾਡੇ ਵਿਚਾਰ ਕੀ ਹੈ। ਜੇ ਸਾਨੂੰ ਕੋਈ ਪੁੱਛੇ ਹੀ ਲਵੇ ਮਤਲਬ ਕਈ ਜਿਹੜੇ ਵੀ ਇਹ ਕੀ ਹੈ, ਤਾਂ ਸਾਡੇ ਕੋਲ ਬੋਲਣ ਲਈ ਕੁਛ ਨਹੀਂ ਹੁੰਦਾ, ਬਸ ਯਾਰ ਮੈਨੂੰ ਚੰਗਾ ਲੱਗਿਆ, ਮੈਂ ਪਾਤਾ, ਯਾਰ ਮੈਨੂੰ ਪਤਾ ਸੀਗਾ, ਮੈਨੂੰ ਨਹੀਂ ਪਤਾ, ਫਿਰ ਅਸੀਂ ਇੱਦਾਂ ਦੀ ਚੀਜ਼ਾਂ ਪਾਈਏ ਹੀ, ਉਹ ਚੀਜ਼ਾਂ ਕਿ ਜਿਹੜੀਆਂ ਸਾਨੂੰ ਸਮਝ ਹੋਵੇ, ਜੇ ਸਾਨੂੰ ਕੋਈ ਪੁੱਛ ਵੀ ਲਵੇ ਅਸੀਂ ਦੱਸ ਵੀ ਸਕੀਏ ਸਾਡੀ ਸੋਚ ਵਾ। ਮਤਲਬ ਅਸੀਂ ਇਸ ਚੀਜ਼ ਨੂੰ ਸਮਝ ਨਹੀਂ ਪਾਏ ਕਿ ਸਾਡੀ ਸੋਚ, ਅਸੀਂ ਫੋਟੋ ਪਾ ਲਓ ਆਪਣੀ ਪਾ ਲਓ ਠੀਕ ਵਾ, ਪਰਿਵਾਰ ਪਹਿਲੀ ਗੱਲ ਤਾਂ ਪਰਿਵਾਰ ਦੀ ਪਾਣੀ ਵੀ ਨਹੀਂ ਪਾਉਂਦੀ, ਚਲੋ ਜੇ ਪਾਉਂਦੇ ਵੀ ਆ ਤੁਹਾਡੀ ਤੁਹਾਡੇ ਪਰਸਨਲ ਚ ਜਿੰਨੇ ਕੁ ਤੁਹਾਨੂੰ ਕੰਟੈਕਟ ਚ ਹੁੰਦੇ ਆ ਉਹ ਸਾਡੇ ਆਪਣੇ ਹੀ ਆ। ਬਿਲਕੁਲ, ਪਰ ਦੂਸਰੀ ਹੈ ਕਿ ਉਹ ਵੀ ਇੱਕ ਵੱਖਰੀ ਗੱਲ, ਮਗਰ ਜੇ ਅਸੀਂ ਸੋਚਦੇ ਮਤਲਬ ਜਿੱਦਾਂ ਹੁਣ ਫੇਸਬੁੱਕ ਤੇ ਆ ਕਈ ਲੋਕ ਪਾਉਂਦੇ ਆ ਸਟੇਟਸ ਜਾਂ ਸਟੋਰੀਆਂ ਵਗੈਰਾ, ਉਹ ਪਤਾ ਹੀ ਨਹੀਂ ਲੱਗਦਾ ਕਿ ਕੀ ਹੁੰਦਾ ਉਹਨਾਂ ਦੀ। ਪਰ ਜਿਹੜੇ ਮੈਂ ਬੁੱਧੀਜੀਵੀ ਦੇਖਦਾ ਆ ਜਿਹਨਾਂ ਤੋਂ ਲੋਕਾਂ ਨੂੰ ਤੜਫ ਲੱਗਦੀ ਆ ਜਾਂ ਖੱਬੇ ਪੱਖੀ ਆ, ਉਹ ਕਦੇ ਨੀ ਏਦਾਂ ਦੇ ਪਾਉਂਦੇ, ਜਿਹੜੇ ਜ਼ਿਆਦਾ ਆ ਉਹਨਾਂ ਦਾ ਕੁਛ ਪਤਾ ਹੀ ਨਹੀਂ ਕਿ ਉਹਨਾਂ ਦੀ ਸੋਚ ਕੀ ਆ। ਅੱਜ ਮਾਤਾ ਹੁੰਦੀ ਹੈ, ਮੰਗਲਵਾਰ ਵਾਲੇ ਦਿਨ ਮਾਤਾ ਹੁੰਦੀ ਹੈ, ਵੀਰਵਾਰ ਵਾਲੇ ਦਿਨ ਪੀਰ ਹੁੰਦੇ ਆ, ਐਤਵਾਰ ਵਾਲੇ ਪਤਾ ਹੀ ਨੀ ਲੱਗ ਰਿਹਾ ਕਿ ਇਹ ਕਰਨਾ ਕੀ ਚਾਹੁੰਦੇ, ਅਸੀਂ ਕਹਿਣਾ ਕੀ ਚਾਹੁੰਦੇ ਆ। ਮਤਲਬ ਮੇਰਾ ਕਹਿਣਾ ਮਤਲਬ ਸਾਡੀ ਸੋਚ ਨੂੰ ਪਾਉਣਾ ਚਾਹੀਦਾ, ਸਟੇਟਸ ਜਿਹੜਾ ਆ ਸਾਡੀ ਸੋਚ ਨੂੰ ਉਜਾਗਰ ਕਰਦਾ ਆ ਕਿ ਅਸੀਂ ਕੀ ਸੋਚਦੇ ਹਾਂ, ਅਸੀਂ ਕੀ ਸਮਝਦੇ ਹਾਂ, ਅਸੀਂ ਕੀ ਪੜ੍ਹਦੇ ਹਾਂ। ਫਿਰ ਜੇ ਜਿੱਦਾਂ ਦੇ ਸਾਡੇ ਸਟੇਟਸ ਦੇਖੇ ਜਾਂਦੇ ਆ ਤਾਂ ਫਿਰ ਕਈ ਬੰਦੇ ਤਾਂ ਤੁਹਾਡਾ ਫਿਰ ਮਜ਼ਾਕ ਹੀ ਉਡਾਉਂਦੇ ਯਾਰ, ਇਹਨਾਂ ਦਾ ਕੁਛ ਟਿਕਾਣਾ ਹੀ ਨਹੀਂ ਹੈਗੇ। ਜਿਵੇਂ ਮੈਨੂੰ ਬਹੁਤੇ ਲੋਕ ਵਿਦੇਸ਼ਾਂ ਚ ਘੁਮਾਈ ਜਾਂਦੇ ਆ, ਮਤਲਬ ਤੁਹਾਡਾ ਇੱਕ ਅਲੱਗ ਤਰ੍ਹਾਂ ਦਾ ਨਾ
ਤੁਹਾਡਾ ਇੱਕ ਉਹ ਰੇਡੀਓ ਦੇ ਰੇਟ ਆ ਤੁਸੀਂ, ਮਤਲਬ ਜਿਹੜੇ ਕਈ ਸਵੇਰ ਨੂੰ ਪਾਉਂਦੇ ਵੀ ਰੂਟੀਨ ਚ ਆ, ਮੈਂ ਰੂਟੀਨ ਚ ਪਾਉਂਦਾ ਆ, ਮਤਲਬ ਪਾਉਂਦਾ ਵੀ ਮੈਂ ਆਪਣਾ ਰੂਟੀਨ ਚ, ਮੇਰੀ ਇੱਕ ਸੋਚ ਆ ਮੈਂ ਉਦਾਂ ਦਾ ਹੀ ਪਾਉਂਦਾ ਮੈਨੂੰ ਦਿਮਾਗ ਚ ਵੀ ਮੇਰਾ ਕੋਈ ਸਟੇਟਸ ਦੇਖੇ, ਮੈਨੂੰ ਕੋਈ ਫਰਕ ਨਹੀਂ ਹੈ, ਕੋਈ ਮੇਰੇ ਤੇ ਕਮੈਂਟ ਕਰੇ, ਮੇਰੀ ਆਪਣੀ ਸੋਚ ਆ, ਮੈਨੂੰ ਕੀ ਕਰਨਾ ਆ, ਮੇਰੀ ਆਪਣੇ ਖਿਆਲ ਵਾ, ਕਿਸੇ ਨੂੰ ਚੰਗੇ ਲੱਗਣ ਨਹੀਂ ਲੱਗਣਾ। ਤਾਂ ਉਹ ਜੇ ਇੱਥੇ ਸਾਡੀ ਪ੍ਰੋਬਲਮ ਆ ਕਿ ਮੇਰੇ ਖਿਆਲ ਸਾਰਿਆਂ ਨੂੰ ਚੰਗੇ ਲੱਗਣ, ਕਿਵੇਂ ਚੰਗੇ ਲੱਗ ਸਕਦੇ ਸਾਡੇ ਖਿਆਲ ਸਾਰਿਆਂ ਨੂੰ? ਮੇਰੇ ਖਿਆਲ ਮੈਨੂੰ ਚੰਗੇ ਲੱਗ ਸਕਦੇ ਆ, ਕਿਸੇ ਨੂੰ ਕਈ ਬਾਈ ਚਾਂਸ ਲੱਗ ਸਕਦੇ ਆ, ਮਗਰ ਸਾਡੀ ਸੋਚ ਏਦਾਂ ਵੀ ਨਹੀਂ ਜੋ ਅਸੀਂ ਪਾਤਾ ਸਾਨੂੰ ਉਹ ਹੱਲਾ ਸ਼ੇਰੀ ਵਾਹਵਾ ਸ਼ੇਰੀ ਕਰਨ, ਏਦਾਂ ਨਹੀਂ। ਦੁਨੀਆਂ ਚ ਕੋਈ ਕੋਈ ਨੀ ਏਦਾਂ ਤੁਹਾਨੂੰ ਕਰ ਸਕਦਾ। ਜਿੱਦਣ ਇਹ ਗੱਲ ਸਮਝ ਆ ਗਈ ਨਾ ਕਿ ਮੈਨੂੰ ਮੇਰੇ ਖਿਆਲ ਚੰਗੇ ਲੱਗਦੇ, ਮੈਂ ਉਹਨਾਂ ਨੂੰ ਧਾਰਨੀ, ਬਸ ਉਨੀ ਕੇ ਬਹੁਤ ਵੱਡੀ ਗੱਲ ਵਾ। ਲੋਕਾਂ ਨੂੰ ਧਾਰਨੀ ਬਣਨਾ ਜ਼ਰੂਰੀ ਨਹੀਂ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਸਰ ਜੀ ਜੀ, ਬਹੁਤ ਸੋਹਣੀਆਂ ਗੱਲਾਂ ਦੀ ਸਾਂਝ ਪਾਈ। ਸੋ ਜਿਹੜਾ ਸਟੇਟਸ ਹੁੰਦਾ ਨਾ, ਉਹ ਸਾਡੀ ਸੋਚ ਦਾ ਆਈਨਾ ਕਹਿ ਸਕਦੇ ਆ, ਸ਼ੀਸ਼ਾ ਕਹਿ ਸਕਦੇ ਆ। ਸੋ ਸਟੇਟਸ ਪਾਉਣ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਕਿ ਸਾਡੇ ਨਾਲ ਜੁੜੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਤੁਹਾਡੇ ਸਟੇਟਸ 'ਤੇ ਲਿਖੀਆਂ ਹੋਈਆਂ ਚੰਦ ਲਾਈਨਾਂ ਜਿਹੜੀਆਂ ਨੇ ਨਾ, ਆਪਣੇ ਦਿਮਾਗ ਦੇ ਹਿਸਾਬ ਦੇ ਨਾਲ ਮਤਲਬ ਕੱਢਣੇ ਨੇ। ਸੋ ਤੁਹਾਡਾ ਸਟੇਟਸ ਅਜਿਹਾ ਹੋਣਾ ਚਾਹੀਦਾ ਕਿਸੇ ਦੇ ਦਿਲ ਨੂੰ ਦੁਖੀ ਨਾ ਕਰੇ, ਕਿਸੇ ਦੇ ਮਨ ਦੇ ਵਿੱਚ ਗੁੱਸੇ ਦੇ ਭਾਵ ਪੈਦਾ ਨਾ ਕਰੇ, ਸਕੂਨ ਦੇਣ ਵਾਲੀਆਂ ਚੰਦ ਗੱਲਾਂ ਲਿਖੋ। ਮੈਨੂੰ ਲੱਗਦਾ ਜ਼ਿੰਦਗੀ 'ਚ ਆਪਣੇ ਵੀ ਸਕੂਨ ਰਹੂਗਾ, ਦੂਜਿਆਂ ਦੀ 'ਚ ਵੀ ਰਹੂਗਾ। ਪਰ ਹਾਂ, ਇੱਕ ਗੱਲ ਇਹ ਵੀ ਹੈ ਵੀ ਆਪਣੇ ਸਟੇਟਸ ਜਿਹੜੇ ਉਹਨਾਂ 'ਤੇ ਪ੍ਰਾਈਵੇਸੀ ਵੀ ਲਾ ਲੈਣੀ ਚਾਹੀਦੀ ਹੈ। ਜਿਹੜੇ ਲੋਕ ਤੁਹਾਨੂੰ ਪਤਾ ਕਿ ਤੁਹਾਡਾ ਸਟੇਟਸ ਦੇਖ ਕੇ ਖੁਸ਼ ਹੁੰਦੇ, ਲੋ ਮੇਰੇ ਕੋਲ ਇੱਕ ਸੁਨੇਹਾ ਪਹੁੰਚਿਆ ਜਿਹਦੀ ਮੈਂ ਸਾਂਝ ਜ਼ਰੂਰ ਪਾਊਂਗੀ। ਸੋ ਮਨਪ੍ਰੀਤ ਜੀ ਨੇ ਮਾਨਸਾ ਵਾਲੇ ਕਹਿ ਰਿਹਾ, ਗਗਨ ਜੀ ਬਹੁਤ ਸੋਹਣਾ ਵਿਸ਼ਾ ਰੱਖਿਆ ਸਟੇਟਸ ਨਾਲ ਜੁੜੀ, ਮੈਂ ਵੀ ਇੱਕ ਗੱਲ ਕਹਿੰਦੇ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ। ਮੈਂ ਜਦੋਂ ਵੀ ਮੇਰੇ ਬੱਚਿਆਂ ਦਾ ਫੈਮਿਲੀ ਦਾ ਆਪਣਾ ਸਟੇਟਸ ਲਾ ਦਿੰਦੀ ਹਾਂ ਨਾ, ਅਗਲੇ ਦਿਨ ਹੀ ਅਸੀਂ ਬਿਮਾਰ ਹੋ ਜਾਂਦੇ ਹਾਂ। ਮੈਨੂੰ ਤਾਂ ਵਹਿਮ ਹੀ ਪੈ ਗਿਆ ਵੀ ਜਦੋਂ ਵੀ ਮੈਂ ਸਟੇਟਸ ਲਾਉਂਦੀ ਹਾਂ ਤਾਂ ਸਾਨੂੰ ਨਜ਼ਰ ਲੱਗ ਜਾਂਦੀ ਹੈ, ਅਤੇ ਹੁਣ ਮੈਂ ਸਟੇਟਸ ਲਾਉਣਾ ਬੰਦ ਕਰਤਾ। ਸੋ ਕਿਆ ਬਾਤ ਹੈ ਮਨਪ੍ਰੀਤ ਜੀ, ਆਹ ਇੱਕ ਨਵਾਂ ਪੱਖ ਜਿਹੜਾ ਸਾਨੂੰ ਸੁਣਨ ਨੂੰ ਮਿਲ ਰਿਹਾ ਕਿ ਬਈ ਸਟੇਟਸ 'ਤੇ ਦੇਖ ਕੇ ਨਜ਼ਰਾਂ, ਸੋ ਹੋ ਸਕਦਾ ਕਿ ਨਜ਼ਰ ਲੱਗਦੀ ਹੈ ਜਾਂ ਕਈ ਵਾਰ ਸਾਡੇ ਮਨ ਦਾ ਵਹਿਮ ਹੁੰਦਾ। ਸੋ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵਿਸ਼ਾ ਹੈ ਕਿ ਲੋਕ ਜਦੋਂ ਤੁਹਾਡੀਆਂ ਫੋਟੋਆਂ, ਤੁਹਾਡੀਆਂ ਤਸਵੀਰਾਂ ਤੁਹਾਡੇ ਪਰਿਵਾਰ ਨੂੰ ਦੇਖਦੇ ਨੇ, ਉਹ ਕਿਸ ਤਰੀਕੇ ਦੀ ਐਨਰਜੀ ਜਿਹੜੀ ਹੈ ਉਹਨਾਂ ਫੋਟੋਆਂ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਉਂਦੇ ਨੇ। ਸੋ ਫਿਲਹਾਲ ਇਹਦੇ ਵੀ ਗੱਲਾਂ ਕਰਾਂਗੇ। ਸਾਡੇ ਨਾਲ ਹੁਣ ਅਗਲੇ ਸਾਡੇ ਸਰੋਤੇ ਕੈਨੇਡਾ ਤੋਂ ਜੁੜ ਚੁੱਕੇ ਨੇ, ਉਹ ਬਣਾਉਣੇ ਆ ਸਾਂਝ, ਵੇਖਦੇ ਹਾਂ ਜੀ ਕੌਣ ਨੇ ਕਿਹਨਾਂ ਦੀ ਆਵਾਜ਼ ਸਾਨੂੰ ਸੁਣਨ ਨੂੰ ਮਿਲਣ ਵਾਲੀ ਹੈ। ਸੋ ਬਹੁਤ ਬਹੁਤ ਸਵਾਗਤ ਜੀ ਪ੍ਰੋਗਰਾਮ 'ਚ। ਗੱਲਾਂ ਚੱਲਣ ਡਈਆਂ, ਇਹ ਕਹਿੰਦੇ ਸਟੇਟਸ ਪਾਉਂਦੇ ਤਾਂ ਕੋਈ ਸਟੇਟਸ ਚੱਲਦਾ। ਮੈਂ ਕਿਹਾ ਮਾਈ ਮੋਣੋ, ਸਾਡਾ ਸਟੇਟਸ ਦਾ ਸੁੱਤੇ ਉੱਠਦੇ ਆ ਤੇ ਮਾਈ ਮੋਣੋ ਪ੍ਰਸ਼ਾਦ ਦਿੰਦੀ ਗਾਲਾਂ ਦਾ। ਮੈਂ ਉਹਨੂੰ ਇੱਕ ਦਿਨ ਪੈ ਗਿਆ, ਮੈਂ ਕਿਹਾ ਮਾਈ ਮੋਣੋ ਗੱਲ ਸੁਣ ਲਾ, ਆ ਲੋਕਾਂ ਨੂੰ ਐਡੇ ਐਡੇ ਸੋਹਣੇ ਸਟੇਟਸ ਆਉਂਦੇ ਆ ਪਾਉਂਦੇ ਆ, ਉਹ ਤੂੰ ਮੈਨੂੰ ਇੱਥੇ ਲਾਣ ਤਾਈ ਪਾਈ ਜਾਂਦੀ ਤੇ ਮੈਨੂੰ ਅੱਗੋਂ ਪਤਾ ਕਿਆ ਕਹਿੰਦੀ, ਅਜੇ ਤੱਕ ਤਾਂ ਮੈਂ ਦੂਰ ਆ, ਇਥੋਂ ਦੂਰੋਂ ਤਾਂ ਮੈਂ ਤੈਨੂੰ ਲੈਣ ਤਾਂ ਹੀ ਪਾਉਣੀ ਆ ਪੋਸਤੀ ਆ, ਅਜੇ ਮੈਂ ਤੇਰੇ ਨੇੜੇ ਆ ਗਈ, ਮੈਂ ਤੇਰੇ ਲਾਸਾਂ ਪਾ ਦੇਣੀਆਂ। ਸੋ ਕਿਆ ਬਾਤ ਹੈ ਕੇ ਦੀਪ ਜੀ, ਅੱਜ ਤੇ ਤੁਸੀਂ ਸਟੇਟਸ ਦੇ ਮਾਰੇ ਸਾਡੇ ਕੋਲ ਖਿੱਚੇ ਪਹੁੰਚ ਗਏ। ਪਹਿਲਾਂ ਇਹ ਦੱਸੋ, ਪਹਿਲਾਂ ਕਿੱਥੇ ਗਵਾਚੇ ਹੋਏ ਸੀ? ਇੰਨੇ ਦਿਨਾਂ ਤੋਂ ਸਾਡੇ ਪਰਿਵਾਰਕ ਮੈਂਬਰ ਉਡੀਕ ਰਹੇ ਸੀ ਤੁਹਾਡੀਆਂ ਸਾਰਿਆਂ ਦੀਆਂ ਆਵਾਜ਼ਾਂ ਸੁਣਨ ਦੇ ਲਈ, ਤੁਸੀਂ ਸਾਰੇ ਇਕੱਠੇ ਹੋ ਕੇ ਕਿੱਥੇ ਗਏ ਹੋਏ ਹੋ? ਨਾ ਸਾਡੀ ਕੈਨੇਡਾ ਵਾਲੀ ਭੈਣ ਆਉਂਦੀ ਹੈ, ਨਾ ਸਾਡੇ ਮੇਰ ਮਿੱਤਰ ਜੀ ਆ ਰਹੇ ਨੇ, ਅਤੇ ਮਰ ਜਾਣਾ ਪਾਪੀ ਜੀ ਉਹ ਵੀ ਗਾਇਬ ਰਹਿੰਦੇ। ਖੈਰ ਸੁੱਖ ਤਾਂ ਹੈ, ਚੱਲ ਅੱਜ ਤੁਸੀਂ ਪਹੁੰਚੇ ਹੋ, ਤੁਹਾਡੇ ਤੋਂ ਜਾਣ ਜਾਣੀਏ ਫਿਰ। ਮੈਂ ਕਿਹਾ ਭੈਣ ਮੇਰੀ ਇਹ ਗੱਲ ਛੱਡ ਦੇ ਤੂੰ, ਆ ਜਿਹੜਾ ਨਾ ਜੱਬ ਖਾਨਾ ਜਿਹਾ, ਮੈਂ ਤਾਂ ਦੁਨੀਆ ਨੂੰ ਘੁਮਾ ਕੇ ਰੱਖਦੀ ਆ, ਮੈਂ ਤਾਂ ਦੋ ਫੋਟੋਆਂ ਖਿਚਾਈਆਂ, ਇੱਕ ਮੈਂ ਫੋਟੋਆਂ ਖਿਚਾਈਆਂ ਪਾਥੀਆਂ ਪਥਰੀ ਦੀਆਂ, ਤੇ ਦੂਜੀ ਫੋਟੋ ਮੈਂ ਖਿਚਾਈ ਆ, ਇੱਕ ਸੋਹਣਾ ਜਿਹਾ ਦਰਜੀ ਆ, ਦਰਜੀ ਦੇ ਕੋਲੇ ਸੂਟ ਉਹਦੇ ਸੀ, ਦੁਕਾਨ ਵੀ ਉਹਦੀ ਸੀ, ਤੇ ਬਸ ਸੋਹਣਾ ਵੀ ਉਹੀ ਸੀ, ਫੋਟੋ ਮੈਂ ਨਾਲ ਖਿਚਾ ਕੇ ਪਾਤੀ। ਤੇ ਫਿਰ ਤੇਰੇ ਸਟੇਟਸ ਤੇ ਕਮੈਂਟ ਕਿੰਨੇ ਆ, ਲੋਕਾਂ ਨੇ ਨਜ਼ਰਾਂ ਤਾਂ ਨਹੀਂ ਲਾਤੀਆਂ, ਤਾਂ ਹੀ ਉਹ ਕਿਤੇ ਗਵਾਚ ਗਈ ਹੋਵੇ ਬਿਮਾਰ ਬਮੂਰ ਹੋ ਕੇ। ਨਜ਼ਰਾਂ ਕੀ ਲੱਗਣੀਆਂ ਭੈਣ ਮੇਰੀ, ਮੈਂ ਤੈਨੂੰ ਦੱਸਾਂ, ਜਿੱਦਣ ਤਾਂ ਮੈਂ ਕੰਮ ਕਾਰ ਵਿੱਚ ਸੁੱਥਣ ਗੋਡਿਆਂ ਤੱਕ ਟੰਗ ਕੇ ਪਸ਼ੂਆਂ ਨੂੰ ਪੱਠੇ ਪਾਉਣ ਡਈ ਹੁੰਦੀ ਆ, ਉਦਣ ਮੈਂ ਲਾਈ ਹੁੰਦੀ ਆ ਆਪਣੀ ਫੋਟੋ ਦਰਜੀ ਵਾਲੀ ਸੋਹਣੀ ਜੀ, ਤੇ ਨਾਲ ਦੀਆਂ ਦੇਖ ਦੇਖ ਛੜੀ ਜਾਂਦੀਆਂ, ਹਾਏ ਸੂਟ ਸਵਾਉਣ ਗਈ ਆ, ਸੂਟ ਸਵਾਉਣ ਗਈ ਆ। ਜਿੱਦਣ ਕਿਤੇ ਮੈਂ ਖਾਣਾ ਪੀਣਾ ਕੋ ਵਧੀਆ ਬਣਾਇਆ ਹੋਵੇ ਤੇ ਸੋਹਣਾ ਮੈਂ ਜੀ ਕਰਦਾ ਹੋਵੇ ਵੀ ਅੱਜ ਮੇਰਾ ਕਿਤੇ ਵਿਆਹ ਚ ਹੱਥ ਹੋਵੇ, ਤੇ ਫਿਰ ਮੈਂ ਉਹ ਬਸ ਪਾਥੀਆਂ ਪਥਦੀ ਦੀ ਫੋਟੋ ਲਾ ਦਿੰਦੀ ਹੁੰਦੀ ਆ, ਲੋਕਣੀਆਂ ਦੇਖ ਦੇਖ ਕੇ ਛੜੀ ਮੇਰੀ ਲੈ
ਇਹ ਤਾਂ ਪਾਥੀਆਂ ਪੱਤੀ ਜਾਂਦੀ ਆ, ਇਹ ਤਾਂ ਕੋਈ ਇਹ ਤਾਂ ਕੰਮ ਕਰਦੀ ਆ, ਅਸੀਂ ਤਾਂ ਉਹਨਾਂ ਤੁਹਾਨੂੰ ਕੀ ਪਤਾ, ਉਹ ਤੈਨੂੰ ਮੈਂ ਦੱਸਾਂ ਭੈਣ ਮੇਰੀ ਆ, ਇਹ ਨਾ ਥੋੜੀ ਜਿਹੀ ਗੱਲਾਂ ਚ ਪੜਦਾ ਚੰਗਾ ਹੁੰਦਾ, ਅੱਛਾ ਜੇ ਪੜਦਾ ਰੱਖਾਂਗੇ, ਨਹੀਂ ਤਾਂ ਮੈਂ ਜੇ ਸਾਹਮਣੇ ਪਾ ਦਿਆਂ, ਹਾਏ ਮੈਂ ਅੱਜ ਆਹ ਬਣਾਇਆ, ਮੈਂ ਅੱਜ ਆਹ ਚੀਜ਼ ਬਣਾਈ, ਮੈਨੂੰ ਕਿੱਥੇ ਹਜ਼ਮ ਹੋਣੀ ਆ, ਇਹ ਚੰਦਰੀ ਕਲੈਣੀ ਦੁਨੀਆਂ ਦੀ ਨਜ਼ਰਾਂ ਜਿਹੜੀਆਂ ਇਹ ਤਾਂ ਪੱਥਰ ਪਾੜ ਜਾਂਦੀਆਂ, ਮੇਰੀ ਪਲੇਟ ਤੇ ਇਹਨਾਂ ਨੇ ਲੀਰਾਂ ਲੀਰ ਕਰ ਦੇਣੀ ਆ। ਇਹਦਾ ਮਤਲਬ ਭੈਣ ਮੈਨੂੰ ਲੱਗਦਾ ਵੀ ਜਿਹੜਾ ਮਨਪ੍ਰੀਤ ਜੀ ਨੇ ਗੱਲ ਕਹੀ ਉਹ ਸੱਚ ਹੈ, ਉਹ ਕਹਿੰਦੇ ਵੀ ਜਦੋਂ ਵੀ ਮੈਂ ਆਪਦੇ ਪਰਿਵਾਰ ਦੀਆਂ ਫੋਟੋਆਂ ਸਟੇਟਸ ਤੇ ਲਾ ਦਾਂ ਤੇ ਕਹਿੰਦੇ ਅਸੀਂ ਤਾਂ ਅਗਲੇ ਦਿਨ ਸਾਰਾ ਟੱਬਰ ਹੀ ਬਿਮਾਰ ਹੋ ਜਾਂਦੇ ਹਾਂ, ਮੈਂ ਤਾਂ ਕਹਿੰਦੇ ਹੁਣ ਡਰਦੀ ਮਾਰੀ ਨੇ ਸਟੇਟਸ ਹੀ ਲਾਉਣਾ ਛੱਡਤਾ, ਕੀ ਇਹ ਸੱਚ ਹੈ? ਵੈਸੇ ਇੱਕ ਅੱਧੀ ਵਾਰ ਤਾਂ ਮੈਂ ਵੀ ਇਹ ਗੱਲ ਮਹਿਸੂਸ ਕੀਤੀ ਹੈ, ਤੈਨੂੰ ਕਿੰਨੀ ਕੁ ਵਾਰ ਲੱਗੀ ਆ? ਨਾ ਨੀ ਭੈਣ ਮੇਰੀ ਇਹ ਗੱਲ ਸੁਣ ਲਾ, ਮੇਰੀ ਇਹ ਸਾਰਾ ਨਾ ਇਹ ਕੰਜਰਖਾਨਾ ਜਿਹਾ, ਬਸ ਐਵੇਂ ਹੀ ਆ, ਕੋਈ ਮਤਲਬ ਨੀ ਹੈਗਾ ਇਹਦਾ, ਵਾਧੂ ਦਾ। ਉਹ ਮੈਂ ਤਾਂ ਸੱਚ ਮੈਂ ਤਾਂ ਸੁਣਿਆ ਕਿ ਕੈਨੇਡਾ ਤੇਰੇ ਕੋਲ ਬਰਫ਼ ਬੜੀ ਪੈ ਗਈ, ਤੂੰ ਗੋਲੇ ਗਾਲੇ ਬਰਫ਼ ਦੇ ਬਣਾ ਕੇ ਸੁੱਟਦੀ ਨੇ ਆਪਦੀਆਂ ਫੋਟੋਆਂ ਨੀ ਪਾਈਆਂ ਇੰਡੀਆ ਤੱਕ ਪਹੁੰਚਾਉਣ ਲਈ? ਮੈਂ ਕਿਹਾ ਗੋਲੇ ਤਾਂ ਮੈਂ ਸਿੱਟੇ ਆ, ਆ ਛੋਲੂ ਆ ਲੈ ਫੜਾ ਗਿਆ, ਆ ਚੱਲੀ ਚੱਲੀ ਹੁਣ ਤੂੰ ਮੈਂ ਕਿ ਮਾਈ ਮੋਣ ਓਏ ਹੋਏ ਹੋਏ, ਉਹ ਮੈਂ ਕਿਹਾ ਜੀ ਓਏ ਗੱਲ ਸੁਣ ਲਾ, ਓਏ ਆ ਕਿੱਥੋਂ ਇਹਨੂੰ ਫੜ ਕੇ ਪੈ ਜਾਂਦੀ ਆ ਤੂੰ, ਓਏ ਇਹਦੇ ਬਗਲ ਨਾ ਲੱਗਿਆ ਕਰ, ਓਏ ਬਰਫ਼ ਦੇ ਬਗਲ ਪੈ ਜਾਂਦੀ ਆ, ਓਏ ਬਰਫ਼ ਦੇ ਗੋਲੇ ਬਣਾਉਂਦੀ ਆ, ਓਏ ਲੋਕੀ ਜਾ ਕੇ ਬਾਹਰ ਮਾਰਦੇ ਆ, ਖੇਡਾਂ ਖੇਡਦੇ ਆ, ਇਹ ਕਮਲੀ ਜੀ ਆ ਕੇ ਸਿੱਧੇ ਗੋਲੇ ਬਣਾ ਬਣਾ ਕੇ ਮੇਰੇ ਠੋਕੀ ਜਾਂਦੀ ਰਹੀ, ਮੇਰੇ ਠੋਕੀ ਜਾਂਦੀ ਰਹੀ, ਮੈਨੂੰ ਇਹ ਜਿਹਾ ਚਿੱਬਾ ਜਿਹਾ ਕੀਤਾ ਪਿਆ, ਮੈਂ ਤੁਰਦਾ ਅੱਗੇ ਥੋੜਾ ਜਿਹਾ ਟੇਢਾ ਜਿਹਾ ਹੋ ਗਿਆ ਕਿਉਂਕਿ ਸਿਆਲਾ ਹੋ ਗਿਆ, ਉੱਥੋਂ ਦੀ ਇਹ ਮੋੜ ਕੇ ਮੇਰੀਆਂ ਹੱਡੀਆਂ ਪਤਲੀਆਂ ਨੇ ਘਟੀਆ ਕੀਤੀਆਂ ਪਈਆਂ, ਗੱਲ ਨੀ ਬਾਦਰੀ, ਫਿਰ ਲੋਕਾਂ ਦੀਆਂ ਇਕੱਲੀਆਂ 212 ਹੁੰਦੀਆਂ, ਮੇਰੀ 500 ਹੱਡੀ ਬਣਾਤੀ ਆ, ਮੈਨੂੰ ਇਹ ਨੀ ਸਮਝ ਲੱਗਦੀ ਓਏ ਕਿਹੜੀ ਨੂੰ ਕਿੱਦਾਂ ਠੀਕ ਕਰਾਵਾਂਗਾ, ਕਿਹੜੀ ਨੂੰ ਕਿੱਦਾਂ ਪਹੁੰਚਾਵਾ, ਮੈਂ ਇੱਕ ਦਿਨ ਚਲ ਗਿਆ, ਮੈਂ ਕਿਹਾ ਭਾਈ ਮੇਰੀ ਹੱਡੀ ਪਸੜੀ ਠੀਕ ਕਰਦੇ ਹਕੀਮ ਜੀ, ਹਕੀਮ ਕਹਿੰਦਾ ਭਾਈ ਗੱਲ ਸੁਣ ਲਾ, ਮੈਨੂੰ ਮੇਰਾ ਦਿਮਾਗ ਠੀਕ ਹੋ ਲੈਂਦਾ, ਤੂੰ ਜਾ ਕੇ ਹੋਰ ਜਾ ਕੇ ਐਕਸਰਾ ਉਕਸਰਾ ਕਰਾ ਕੇ ਜਾ, ਮੈਨੂੰ ਤੇ ਲੱਭਦਾ ਕਾ ਕਰੀਏ ਤੋ। ਆਏ ਹਾਏ ਮੇਰੇ ਮਿੱਤਰ ਜੀ, ਬਾਹਲੀ ਬੁਰੀ ਹਾਲਤ ਤੋਂ ਹੀ ਪਈ ਤੁਹਾਡੀ ਤਾਂ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਐਵੇਂ ਸਾਡੀ ਭੈਣ ਨੂੰ ਬਰਫ਼ ਦੇ ਗੋਲਿਆਂ ਦੀ ਯਾਦ ਕਰਵਾਤੀ, ਉਹ ਤਾਂ ਫਿਰ ਹੁਣ ਮੈਨੂੰ ਲੱਗਦਾ ਜਿਹੜੀਆਂ ਗਿਣਤੀ ਦੀਆਂ ਹੱਡੀਆਂ ਬਚੀਆਂ ਨੇ ਉਹ ਵੀ ਨਤੋੜਦੇ, ਆਪਣੇ ਆਪ ਨੂੰ ਬਚਾ ਬਚੂ ਕੇ ਬਹਿ ਜਾਓ ਕਿੱਥੇ ਉਹ ਘੋਰਨਾ ਜਿਹਾ ਬਣਾ ਕੇ ਬਰਫ਼ ਚ। ਹਾਂਜੀ ਜੀ ਗਗਨ ਜੀ, ਮੈਂ ਨਾ ਬਸ ਟਾਈਮ ਤੁਹਾਡਾ ਕਰਕੇ ਬੜਾ ਕੀਮਤੀ ਔਰ ਤਕਰੀਬਨ ਖਤਮ ਹੋਣ ਵਾਲਾ, ਮੈਂ ਦੋ ਚਾਰ ਗੱਲਾਂ ਜ਼ਰੂਰ ਕਹਿਣੀਆਂ ਚਾਹੂੰਗਾ। ਚਲੋ ਪਾਸੀਆਂ ਕਿਹੜੀਆਂ, ਇੱਕ ਪਾਸੇ ਕਿ ਮੈਂ ਆਪਣੇ ਸੁਰਜੀਤ ਜੀ ਨਾਲ ਬਿਲਕੁਲ ਸਹਿਮਤ ਆ, ਇਹ ਗੱਲਾਂ ਜਿਹੜੀਆਂ ਜਿਹੜੇ ਸਟੇਟਸ ਅਸੀਂ ਤਾਂ ਕਦੇ ਪਾਉਂਦੇ ਪੂੰਦੇ ਨੀ, ਦੇਖਿਆ ਨੀ ਹੈਗਾ, ਇਹ ਕੁਛ ਨੀ ਹੈਗਾ, ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ ਆ, ਤੇ ਇਹਦੇ ਚ ਕੁਛ ਨੀ ਹੈਗਾ, ਸੱਚਾਈ ਕੁਛ ਨੀ ਹੈਗੀ, ਸਿਰਫ ਤੇ ਸਿਰਫ ਲੋਕਾਂ ਦਾ ਨਾ ਆਪਣਾ ਦਿਮਾਗ ਖਰਾਬ ਆ ਕਿ ਮੈਂ ਖਰੇ ਉਹਨੂੰ ਸਾੜ ਦਿੱਤਾ, ਮੈਂ ਖਰੇ ਉਹਨੂੰ ਕਮਲਾ ਕਰ ਦਿੱਤਾ, ਇੱਥੇ ਕੋਈ ਨੀ ਕਮਲਾ ਹੁੰਦਾ, ਅਗਲੇ ਵੀ ਦੇਖ ਕੇ ਜੇ ਦੇਖ ਲੈਂਦੇ ਨਾ ਸਟੈਂਡ ਪਾ, ਉਹ ਜਾ ਪਤਾ ਮੈਨੂੰ ਤੂੰ ਕਿੰਨੇ ਕੁ ਜੋਗਾ ਹੈਗਾ, ਕਿੰਨੇ ਕੁ ਜੋਗੀ ਹੈਗੀ ਆ, ਜਾਂ ਕਦੇ ਉਹ ਚੱਕ ਕੇ ਚੋਰੀ ਦਾ ਸਟੈਟਸ ਕਿਸੇ ਦਾ ਚੱਕ ਕੇ ਲਿਖਿਆ ਪਾ ਦਿੰਦੇ, ਉਹ ਕਹਿੰਦੇ ਪਤਾ ਮੈਨੂੰ ਕਿੰਨਾ ਕੁ ਤੈਨੂੰ ਲਿਖਣਾ ਆਉਂਦਾ, ਜਾਂ ਮੁੜ ਕੇ ਖੁਸ਼ੀ ਦਾ ਪਾ ਦੇਣਗੇ, ਉਹ ਕਹਿੰਦੇ ਪਤਾ ਸਾਨੂੰ ਆ ਠੁੱਡੇ ਖਾਣ ਡਈ ਆ ਘਰ ਵਾਲੇ, ਤੂੰ ਇੱਥੇ ਪਾਉਣ ਡਈ ਆ ਮੁੜ ਕੇ ਬਾਹਰ, ਕਿਤੇ ਵਕੇਸ਼ਨ ਤੇ ਗਈ ਆ, ਪਤਾ ਕਿੰਨੀਆਂ ਵਕੇਸ਼ਨਾਂ ਕਰਾਉਂਦਾ, ਉਹ ਪਤਾ ਕੀ ਆ ਕਿ ਇਹ ਸਿਰਫ ਇੱਕ ਆਪਣੇ ਆਪ ਨੂੰ ਧੋਖਾ ਦੇ ਰਹੇ ਆ, ਬਿਲਕੁਲ ਜੀ, ਆਪਣੇ ਹਨੇਰੇ ਚ ਤੁਰੇ ਫਿਰਦੇ ਆ, ਇਹਦੇ ਵਿੱਚ ਰਿਐਲਿਟੀ ਕੋਈ ਨੀ ਹੈਗੀ, ਜਿੱਦਾਂ ਆਪਣੇ ਸੁਖਵਿੰਦਰ ਬਾਈ ਜੀ ਵੀ ਆ ਕੇ ਗੱਲ ਕਰਕੇ ਕਿਹਾ ਕਿ ਜਿਹੜੀ ਇਹ ਚੀਜ਼ਾਂ ਦੇ ਵਿੱਚ ਉਸ ਸਹੀ ਦੇ ਵਿੱਚ ਪਾਉਣ, ਪ੍ਰਾਈਵੇਸੀ ਤੁਹਾਡੀ ਲੀਕ ਹੁੰਦੀ ਉਹ ਨਹੀਂ ਹੋਣੀ ਚਾਹੀਦੀ, ਇਹਦੇ ਵਿੱਚ ਕੁਛ ਵੀ ਨੀ ਹੈਗਾ, ਇਹ ਸਿਰਫ ਤੇ ਸਿਰਫ ਇੱਕ ਆਪਣੇ ਮਨ ਦਾ ਵਹਿਮ ਆ, ਕਹਿੰਦੇ ਮੈਂ ਇਹਨੂੰ ਸਾੜ ਦਿੱਤਾ ਤੇ ਮੈਂ ਇਹਨੂੰ ਖੁਸ਼ ਕਰ ਦਿੱਤਾ, ਇੱਥੇ ਕੋਈ ਨੀ ਸਾੜਦਾ, ਕੋਈ ਨੀ ਖੁਸ਼ ਹੁੰਦਾ, ਇੱਥੇ ਸਭ ਦੇਖ ਕੇ ਹੱਸਦੇ ਆ ਵੀ ਆ ਬੇਵਕੂਫ ਲਾਣਾ ਲੱਗਾ ਆ। ਬਿਲਕੁਲ ਜੀ ਬਿਲਕੁਲ, ਸੋ ਵਾਕਈ ਪਾਪੀ ਜੀ ਤੁਸੀਂ ਆਏ ਸਾਡੇ ਸਮਾਜ 'ਚ ਅਤੇ ਰੌਣਕਾਂ ਲਾਤੀਆਂ, ਅਤੇ ਤੁਹਾਡੀ ਕਲਾਕਾਰੀ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਬਾਕਮਾਲ ਰਹੀ ਹੈ, ਅਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੀ ਭੈਣ ਕੇਦੀਪ ਜੀ ਅਤੇ ਮੇਰ ਮਿੱਤਰ ਜੀ ਨੂੰ ਆਪਣੇ ਨਾਲ ਲੈ ਕੇ ਆਉਣ ਦੇ ਲਈ। ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਤੁਹਾਡੀ ਸਾਂਝ ਬਣਦੀ ਰਹੋ, ਤੁਹਾਨੂੰ ਸੁਣਦੇ ਰਹਾਂਗੇ, ਅਤੇ ਸਾਡਾ ਪੂਰਾ ਪਰਿਵਾਰ ਜਿਹੜਾ ਖੁਸ਼ੀਆਂ ਦੇ ਨਾਲ ਚਹਿਕ ਉੱਠਿਆ, ਅਤੇ ਮੇਰੇ ਕੋਲ ਬਹੁਤ ਸਾਰੇ ਸੁਨੇਹੇ ਆ ਗਏ ਨੇ, ਅਤੇ ਉਹਨਾਂ ਦੇ ਸੁਨੇਹੇ ਵੀ ਆਏ ਨੇ ਜਿਨ੍ਹਾਂ ਦੇ ਕਦੇ ਸੁਨੇਹੇ ਨਹੀਂ ਆਏ ਸੀ, ਜਿਨ੍ਹਾਂ ਦੇ ਵਿੱਚ ਆਰਤੀ ਜੀ ਜਿਹੜੇ ਆ ਇਟਲੀ ਤੋਂ, ਉਹਨਾਂ ਦੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਪਹੁੰਚ ਗਈ ਹੈ, ਸੋ ਕਦੇ ਸੁਣਿਆ ਨਹੀਂ ਆਇਆ ਸੀ, ਅਤੇ ਪ੍ਰੀਤੀ ਜੀ ਜਿਹੜੇ ਆ ਪਰਥ ਆਸਟ੍ਰੇਲੀਆ ਤੋਂ, ਉਹਨਾਂ ਦੇ ਵੱਲੋਂ ਵੀ ਬਹੁਤ ਸਾਰੇ ਹਾਸੀ ਮਜ਼ਾਕ ਦੇ ਸਮਾਈਲੀਜ਼ ਪਹੁੰਚ ਚੁੱਕੇ ਨੇ, ਸੋ ਰਾਜੂ ਜੀ, ਕਿਰਨ ਬਸੀ ਜੀ ਜਿਹੜੇ ਆ ਵੈਨਕੂਵਰ ਤੋਂ, ਉਹਨਾਂ ਦੇ ਵੱਲੋਂ ਵੀ ਬਹੁਤ ਸਾਰੇ ਥੰਮਸ ਅਪ ਅਤੇ ਹਾਸੀ ਦੇ ਸਮਾਈਲੀਜ਼ ਪਹੁੰਚ ਗਏ ਨੇ, ਸੋ ਅੱਜ ਵਾਕਈ ਤੁਸੀਂ ਜਿਹੜੇ ਸਾਡੇ ਨਾਲ ਚੱਲ ਰਹੇ ਸਾਈਲੈਂਟ ਰੂਪ ਦੇ ਵਿੱਚ ਪਰਿਵਾਰਕ ਮੈਂਬਰ, ਉਹਨਾਂ ਨੂੰ ਵੀ ਜਗਾ ਕੇ ਸਮੰਚ ਤੇ ਲਿਆਉਂਦਾ ਸੁਨੇਹਿਆਂ ਦੇ ਜ਼ਰੀਏ, ਦਿਲੋਂ ਸ਼ੁਕਰੀਆ ਤੁਹਾਡਾ ਪ੍ਰੋਗਰਾਮ ਨਾਲ ਜੁੜਨ ਦੇ ਲਈ, ਅਤੇ ਸੋਹਣੀ ਕਲਾਕਾਰ ਸੋਹਣੇ ਰੰਗ ਬਿਖੇਰਨ ਦੇ ਲਈ ਜੀ, ਧੰਨਵਾਦ ਜੀ ਸਾਰਿਆਂ ਦਾ, ਚੰਨ ਪ੍ਰਦੇਸ਼ ਦੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਚੜ੍ਹਦੀ ਕਲਾ ਚ ਰਹੋ ਤੇ ਮਾੜਾ ਮੋਟਾ ਆਪਣੇ ਆਪ ਨੂੰ ਪੋਜ਼ਿਟਿਵਿਟੀ ਵਿੱਚ ਰੱਖੋ, ਖੁਸ਼ ਰਹੋ, ਆਬਾਦ ਰਹੋ।
ਬਿਲਕੁਲ ਜੀ, ਸੋ ਬਹੁਤ ਬਹੁਤ ਸ਼ੁਕਰੀਆ, ਅਤੇ ਸਟੇਟਸ ਜਿਹੜੇ ਆ ਨਾ ਲਾਓ, ਅਤੇ ਜੇ ਲਾਉਣੇ ਨੇ ਤਾਂ ਫਿਰ ਲੋਕਾਂ ਨੂੰ ਮਚਾਓ, ਫਿਲਹਾਲ ਮੈਂ ਨਹੀਂ ਕਹਿੰਦੀ, ਜਿੱਦਾਂ ਤੁਹਾਨੂੰ ਠੀਕ ਲੱਗੇ। ਸੋ ਮਨਪ੍ਰੀਤ ਕੌਰ ਜੀ ਪਿੰਡ ਬਾਂਦਰ ਤੋਂ ਕਹਿ ਰਹੇ, ਮੈਂ ਸਟੇਟਸ ਬਹੁਤ ਸੋਚ ਸਮਝ ਕੇ ਪਾਉਂਦੀ ਹਾਂ ਗਗਨ, ਪਰ ਅੱਗੇ ਸਟੇਟਸ ਦਾ ਮਤਲਬ ਹੁੰਦਾ ਸੀ ਕਿ ਉਹ ਬੰਦੇ ਦਾ ਸਟੇਟਸ ਬਹੁਤ ਹੀ ਹਾਈ ਫਾਈ ਹੈ, ਪਰ ਹੁਣ ਤਾਂ ਹਾਈ ਫਾਈ ਹੈ, ਬਸ ਜੇ ਚਾਹੋ ਤਾਂ ਹਾਈ ਫਾਈ ਬਣਾ ਦਿਉ। ਅਤੇ ਲਓ ਜੀ, ਨਾਲ ਨਾਲ ਪ੍ਰੋਗਰਾਮ ਦੇ ਵਿੱਚ ਨੀਲਮ ਜੀ ਕਹਿ ਰਹੇ RCF ਵਾਲੇ, ਕਹਿੰਦੇ ਗਗਨ ਜੀ ਪਿਛਲੇ ਦਿਨ ਹੀ ਮੈਂ ਕਿਸੇ ਦੀ BMW ਗੱਡੀ ਦੇ ਨਾਲ ਖੜ ਕੇ ਫੋਟੋ ਸਟੇਟਸ 'ਤੇ ਪਾਤੀ, ਕਹਿੰਦੇ ਮੈਨੂੰ ਇੰਨੀਆਂ ਵਧਾਈਆਂ ਮਿਲੀਆਂ, ਅਤੇ ਮੈਨੂੰ ਸਮਝ ਨਾ ਆਵੇ ਜੇ ਕੋਈ ਮੇਰੀ BMW ਗੱਡੀ ਵੇਖਣ ਆ ਗਿਆ ਤਾਂ ਮੈਂ ਦਿਖਾਊਂਗੀ ਕਿਤੋਂ, ਸੋ ਆਹ ਵੀ ਹੋ ਜਾਂਦਾ। ਸੋ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਦੇ ਸੁਨੇਹੇ ਰਹਿ ਗਏ ਉਹਨਾਂ ਤੋਂ ਮੈਂ ਮਾਫ਼ੀ ਚਾਹੂੰਗੀ। ਕੱਲ੍ਹ ਦੇ ਪ੍ਰੋਗਰਾਮ 'ਚ ਤੁਹਾਡੇ ਸੁਨੇਹਿਆਂ ਦੀ ਸਾਂਝ ਜ਼ਰੂਰ ਪਾਵਾਂਗੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਹੁੰਦਾ ਹੈ, ਦਿਓ ਗਗਨਦੀਪ ਨੂੰ ਇਜਾਜ਼ਤ, ਅਤੇ ਮੇਰਾ ਸਟੇਟਸ 'ਤੇ ਪਾਇਆ ਹੋਇਆ ਜਿਹੜਾ ਪ੍ਰੋਗਰਾਮ ਦਾ ਲਿੰਕ ਹੁੰਦਾ ਨਾ, ਉਹਨੂੰ ਕਲਿੱਕ ਕਰ ਲਿਆ ਕਰੋ ਤਾਂ ਕਿ ਥੋੜ੍ਹੇ ਬਹੁਤੇ ਵਿਊ ਪ੍ਰੋਗਰਾਮ ਦੇ ਵੱਧ ਜਾਣ। ਸੋ ਫਿਲਹਾਲ ਦਿਓ ਗਗਨਦੀਪ ਨੂੰ ਇਜਾਜ਼ਤ, ਮਿਲਾਂਗੇ ਫਿਰ, ਲੈ ਕੇ ਆਵਾਂਗੇ ਕੁਝ ਨਾ ਕੁਝ ਨਵਾਂ, ਕੁਝ ਨਾ ਕੁਝ ਖਾਸ, ਕੱਲ੍ਹ ਨੂੰ ਇਸੇ ਸਮੇਂ 'ਤੇ ਠੀਕ ਭਾਰਤੀ ਸਮੇਂ ਦੇ ਅਨੁਸਾਰ 9:30 ਤੋਂ 10:30 ਵਜੇ।